सतगुर की जिसनु मत आवे सो सतगुर माही समाना यह बाणी जो जियों जाने तिसे अंतर रवे हर नामा बाणी गुरु गुरु है बाणी विच बाणी अमृत सारे गुर बाणी कहे सेवक जन माने पर तख गुरु निस्तारे बाणी बिरलो विचार सी जे को गुरमुख होए एह बाणी महापुरख की निज कर वासा होए तुखारी महल्ला चौथा तृतीया आए सुरसरी तह कातक चलत पया सब मोही देख दर्शन गुर संत किन आड़ न दाम लया आड़ दाम किछ पया न बोलक जगातिया मोहन मुंदन पई पाई हम करें क्या किस पे मांगे सब भाग सतगुर पिछे पई जगातिया उपाव सियानप कर विचार डिठा पन बोल का सब उठ गया तृतीया आए सुरसरी तह कातक चलत पया मिल आए नगर महाजना गुर सत गुर ओट गही गुर सत गुर गुर गोविंद पुछ सिमरत की ता सही
सिमरत शास्त्र सबनी सही कीता, सुख प्रहलाद श्री राम कर, गुर गोविंद त्याया देही नगर, कोट पंच चोर बटवारे, तिनका थाओ थे गवाया, कीर्तन पुराण नित पुन होवें, गुर बचन नानक हर भगत लही, मिल आए नगर महाजना, गोर सत गोरे ओट गही, कीर्तन पुराण नित पुन होवें, गोर बचन नानक हर भगत लही, मिल आए नगर महाजना, गोर सत गोर ओट गही। वाहे गुरु जी का खालसा, वाहे गुरु जी की फतेह। तुखारी राग दे इस पावन शब्द दे छे बंद, जिन्हां चों चार बंदां दी विचार कल तक आपां ने सरवण कीती है, अज अंतले दो बंदां दी विचार भाई जोगिंदर सिंह जी ग्रंथी साहिब गुरुद्वारा मोती बाग साहब आप जी नूं सरवण करवाउणगे। ये चौथे पातशाह जी का शब्द है। कल 5 तरीक शाम नूं गुरु अमरदास महाराज जी का प्रकाश गुरपुरब मनाउण वास्ते कड़ा प्रसाद सेवक जथे वल्लों गुरमत समागम होणगे। शामी सोदर दे पाठ तो लैके रात 11:30 बजे तक आप जी ने हाजरियां भर के लाहा प्राप्त करना जी। इस महीने की संगरांद 14 तरीक नूं है। वाहिगुरु जी का खालसा, वाहिगुरु जी की फतह। ओंकार सतनाम करता पुरख निर्भो निर्वैर अकाल मूरत अजूनी सैभं गुर प्रसाद कोट पराध हमारे खंडो अनेक विधि समझावो हम अज्ञान
अलप मत थोरी, तुम अपन बिरद रखावो, तुमरी शरण तुम्हारी आसा, तुम ही सजन सुहेले, राखो रखनहार दयाला, नानक कर के गोले, बदबख्त हम चू बखील गाफल, बे नजर बेबाक, नानक भुगोय जन तुरा, तेरे चाकरा पाक, नानक भुगोय जन तुरा, तेरे चाकरा पाक। जुगो जुग अटल चौर शत्र तखत दे मालिक, दसां पातशाहियां दे आत्मक स्वरूप, शब्द गुरु जगत गुरु, ज्ञान दी मूरत, सर्व सांझी वालता दा जगत नूं सुनेहा दृढ़ाउण वाले चौर शत्र तखत दे मालिक गुरदेव श्री गुरु ग्रंथ साहिब पिता जी दे सन्मुख उचेचे तौर ते अष्टम बलबीरा बाला प्रीतम सतगुरु गुरु हरकृष्ण साहब जी महाराज दे मुबारक मुकद्दस स्थान गुरद्वारा श्री बंगला साहिब विखे अमृत वेले तो ही हाजरियां भर रहे वड़भागी सत्संगी जनों अते दूर दुराडे बैठ के मीडिया दे राही गुरु दे दरबार दे इस पावन सत्संग दा आनंद मानन वालियां गुरु प्यारियां गुरु सवारियां संगतां गुरु घर दे विच जिथे नितनेम बाणियां दे जाप जिन्हां नूं असीं आम करके नितनेम दा रूप कह के याद करदे हां उत्थे गुरु घर दी इह भी मर्यादा है कि इत्थे आसा की वार दा कीर्तन रूप विच भी नितनेम जिहड़ा इह गुरु काल तों आरंभ है। सो गुरु दरबार विखे हजूरी रागी सिंघां पासों आप सारिआं ने आसा की वार दा कीर्तन शब्द कीर्तन सरवण कीता है, नाल ही पावन दरबार विखे चल रही गुर शब्द बाणी दी लड़ी वार विचार अधीन आए अमृत बाणी दे उन्हां बचना दा मूल पाठ सिंह साहब ग्यानी रणजीत सिंह जी होरां पासों आप जीआं ने सरवण कीता है। पातशाह दे दरबार विच जुड़ के रब्बी बाणी नूं सुनना रब्बी बाणी नूं पढ़ना कर्मां विच सिरमौर कर्म है, पर नाल गुरु रामदास जी का एक यह भी बचन असी बाणी विच पढ़दे हां जिथे साहिबां ने समझाना कीता है कि सेवक सिख पूजन सब आवै सब गावै हर हर उत्तम बाणी, गाव्या सुनिया तिनका हर थाए पावै जिन सतगुरु की आग्या, सत सत कर मानी। आउन वाला वड़भागा पाठ सुनन करन वाला वड़भागा, पर पातशाह कहिंदे जे सचमुच ही अपनी हाजरी गुरु चरणा विच लगाउणी है ते फिर इस गल नूं पल्ले बन्न लै भाई, जो गुर कहै सोई पल मानो, गावे आ सुनिया
तिनका हर थाए पावै जिन सतगुरु की आग्या। सत सत कर मानी सो आओ प्यारे वालेओ, जिथे गुरु बाणी दे कीर्तन दा आनंद माणिया, अमृत बाणी दा मूल पाठ सरवण कीता, समा गुरबाणी विचारदा, चलदी शब्द विचार दी लड़ी नाल जुड़न दा जतन करिए। विचारां दी सांझ तो पहलों मनोबिरतियां एकागर करदे हां। लगाओ गुरदेव पिता जी दे चरणा विच हाजरी, बड़े प्यार सत्कार नाल गुरु फतेह दी परवानगी बख्शो। कोई भी रसना गुरु की फतेह तो वांझी ना रवे जी, करो कृपा। वाहे गुरु जी का खालसा, वाहे गुरु जी की फतेह। पावन शब्द जो के राग तुखारी दे अंदर साहिब सतगुरु श्री गुरु रामदास साहब पिता जी दे सुंदर मुखारबिंद चों उचारण होया बोल है, ते छे बंद इस शब्द दे हन। श्री गुरु ग्रंथ साहिब जी दे मुबारक अंक 1016 दे उत्ते ए बचन अज दे शुभायमान ने। ਇਹ ਇੱਕ ਤਰਤੀਬ ਦੇ ਅੰਦਰ ਇੱਕ ਮੁਕੰਮਲ ਪ੍ਰਕਰਨ ਦੇ ਰੂਪ ਵਿੱਚ ਇਹ ਬਚਨ ਹੈ। ਗੁਰੂ ਅਮਰਦਾਸ ਸਾਹਿਬ ਪਿਤਾ ਜੀ ਮਹਾਰਾਜ ਜਿਨ੍ਹਾਂ ਨੇ ਸੰਸਾਰ ਦੇ ਲੋਕਾਂ ਨੂੰ ਸੱਚ ਧਰਮ ਸਮਝਾਉਣ ਦਾ ਯਤਨ ਕੀਤਾ, ਨਿਰਮਲ ਜੀਵਨ ਦੀ ਜੁਗਤ ਦਰੜਾਉਣ ਦਾ ਯਤਨ ਕੀਤਾ, ਸੱਚ ਦਾ ਮਾਰਗ ਕੀ ਹੈ ਇਹ ਗੱਲ ਬਹੁਤ ਹੀ ਲਾਡ ਪਿਆਰ ਦੇ ਨਾਲ ਪੜ੍ਹਾਉਣ ਦਾ ਯਤਨ ਕੀਤਾ। ਉਹਨਾਂ ਨੇ ਸਫ਼ਰ ਦੇ ਰੂਪ ਵਿੱਚ ਪ੍ਰਚਾਰ ਦਾ ਇੱਕ ਸਿਲਸਿਲਾ ਆਰੰਭਿਆ, ਔਰ ਇਹ ਕੋਈ ਨਵੀਂ ਗੱਲ ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਆਰੰਭ ਹੋਇਆ ਸਿਲਸਿਲਾ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਸਤਿਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੋ ਤੀਰਥਾਂ 'ਤੇ ਪਹਿਲਾਂ ਵੀ ਗਏ ਨੇ ਅਤੇ ਹੁਣ ਵੀ ਜਾ ਰਹੇ ਹੈ, ਪਹਿਲੀ ਯਾਤਰਾ ਦਾ ਕਿਤੇ ਕੋਈ ਜ਼ਿਕਰ ਨਹੀਂ, ਨਾ ਸਿੱਖ ਇਤਿਹਾਸ ਉਸ ਗੱਲ ਨੂੰ ਦੁਹਰਾਉਂਦਾ। ਪਰ ਬਾਅਦ ਦੇ ਇਸ ਪ੍ਰਕਰਨ ਨੂੰ ਗੁਰੂ ਰਾਮਦਾਸ ਸਾਹਿਬ ਪਿਤਾ ਜੀ ਨੇ ਮੋਹਰ ਲਗਾ ਕੇ ਪ੍ਰਵਾਨ ਕੀਤਾ। ਬਹੁਤ ਵਿਸਥਾਰ ਵਿੱਚ ਦੋ ਦਿਨ ਇਸ ਪਿਛਲੇ ਸ਼ਬਦ ਦੀ ਵਿਚਾਰ ਦੀ ਲੜੀ ਅੰਦਰ ਆਪਾਂ ਇਤਿਹਾਸ ਨੂੰ ਵੀ ਜਾਣਿਆ ਤੇ ਗੁਰੂ ਪਾਤਸ਼ਾਹ ਜੀ ਦੇ ਜਾਣ ਦੇ ਕਾਰਨ ਦੇ ਸਿਧਾਂਤ ਨੂੰ ਵੀ ਪਛਾਣਿਆ ਵੀ ਗੁਰਦੇਵ ਗਾਏ ਕਿਉਂ। ਅੱਜ ਦੇ ਇਹਨਾਂ ਦੋਨੋਂ ਬੰਦਾਂ ਦੀ ਵਿਚਾਰ ਆਪਾਂ ਕਿਉਂਕਿ ਸ਼ਬਦ ਨੂੰ ਸੰਪੂਰਨ ਵੀ ਕਰਨਾ ਹੈ ਤੇ ਨਾਲ ਇਹ ਵੀ ਧਿਆਨ ਰੱਖਣਾ ਵੀ ਗੁਰਦੇਵ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ ਇਤਨਾ ਵਿਸ਼ਾਲ ਇਤਿਹਾਸ, ਇਤਨਾ ਲਮੇਰਾ ਪੈਂਡਾ ਤੇ ਇਤਨਾ ਸੱਚਾ ਤੇ ਨਿਰਮਲ ਉਪਦੇਸ਼ ਹੈ, ਇਹ ਸਾਡੇ ਵਾਸਤੇ ਅੱਜ ਕੀ ਗਿਆਨ ਗੁਰੂ ਸਾਹਿਬ ਸਮਝਾਉਣਾ ਚਾਹੁੰਦੇ ਨੇ। ਕਿਉਂਕਿ ਖਾਲੀ ਗਏ ਜਗਾਤੀਆਂ ਨੇ ਟੈਕਸ ਨਹੀਂ ਲਿਆ, ਇੱਕ ਇਤਿਹਾਸ ਦਾ ਪਿਛੋਕੜ ਹੈ। ਅੱਜ ਇਸ ਤੋਂ ਆਪਾਂ ਪ੍ਰੇਰਣਾ ਆਪਣੇ ਨਿੱਜੀ ਜੀਵਨ ਨੂੰ ਸਵਾਰਨ ਲਈ ਕਿਵੇਂ ਲੈ ਸਕਦੇ ਹਾਂ, ਇਹ ਗੱਲ ਵੀ ਸਾਂਝੀ ਕਰਨ ਦਾ ਯਤਨ ਕਰਾਂਗੇ। ਗੁਰੂ ਪਿਤਾ ਸੇਵਾ ਲੈਣ, ਕੱਲ ਤੱਕ ਦੀ ਵਿਚਾਰ ਵਿੱਚ ਸਤਿਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੋ ਪੜਾ ਪਾਰ ਕਰ ਚੁੱਕੇ ਨੇ। ਪ੍ਰਚਾਰ ਦੇ ਜੋ ਬਾਬਾ ਜੀ ਨੇ ਇੱਕ ਨਿਸ਼ਾਨਾ ਮਿੱਥ ਕੇ ਆਰੰਭ ਕੀਤੀ ਸੀ ਯਾਤਰਾ, ਸਭ ਤੋਂ ਪਹਿਲਾਂ ਕੁਰੂਕਸ਼ੇਤਰ ਦਾ ਜ਼ਿਕਰ ਆਇਆ ਤੇ ਦੂਸਰਾ ਜ਼ਿਕਰ ਆਇਆ ਜਮਨਾ ਦੇ ਕਿਨਾਰੇ ਜਾਣ। ਅੱਜ ਜਿੱਥੋਂ ਬਚਨ ਭਾਈ ਸਾਹਿਬ ਜੀ ਹੁਰਾਂ ਨੇ ਪਾਠ ਰੂਪ ਵਿੱਚ ਆਪ ਜੀ ਦੇ ਸਨਮੁਖ ਸੰਗਤਾਂ ਨੂੰ ਸਰਵਣ ਕਰਾਏ, ਉਸ ਦੇ ਅੰਦਰ ਪੜਾ ਹੀ ਆਰੰਭ ਇਹ ਹੈ। ਦੇਖੋ ਬਚਨ ਹੈ, ਤ੍ਰਿਤੀਆ ਆਏ ਸੁਰਸਰੀ। ਸੁਰਸਰੀ ਸ਼ਬਦ ਜਿਹੜਾ ਇਹ ਗੰਗਾ ਵਾਸਤੇ ਆਉਂਦਾ। ਤੀਸਰਾ ਪੜਾ ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਜਮਨਾ ਪਾਰ ਕਰਕੇ ਗੰਗਾ ਦੇ ਕਿਨਾਰੇ ਤੇ ਕੀਤਾ। ਹੁਣ ਬੜਾ ਗੂੜਾ ਰਿਸ਼ਤਾ ਗੁਰੂ ਅਮਰਦਾਸ ਸਾਹਿਬ ਜੀ ਦਾ ਗੰਗਾ ਦੇ ਨਾਲ, ਧਿਆਨ ਦੇਣਾ, ਕਿਉਂਕਿ ਅੱਜ ਗੁਰੂ ਬਣਨ ਤੋਂ ਬਾਅਦ ਪਹਿਲੀ ਵਾਰ ਯਾਤਰਾ ਗੰਗਾ ਤੱਕ ਪਹੁੰਚੀ, ਪਰ ਪਹਿਲਾਂ 19 ਵਾਰ ਤੇ ਉਸ ਆਜ਼ਾਦੀ ਨਾਲ ਗਏ ਜਦੋਂ ਖਾਲੀ ਨਿਸ਼ਚਾ ਹੀ ਇਹ ਹੈ ਵੀ ਸਭ ਕੁਝ ਗੰਗਾ ਦੇ ਇਸ਼ਨਾਨ ਤੋਂ ਮਿਲਣਾ। ਇੱਥੇ ਮੈਂ ਇੱਕ ਬੇਨਤੀ ਨਾਲ ਹੋਰ ਕਰਦੇ ਹਾਂ, ਜਿਹੜਾ ਤੀਰਥ ਸ਼ਬਦ ਹੈ ਅਸਲ ਵਿੱਚ
ਦੋ ਰੂਪ ਸਾਡੇ ਸਾਹਮਣੇ ਆਉਂਦੇ ਨੇ ਧਰਮ ਦੇ ਰੂਪ ਵਿੱਚ, ਅੱਤ ਹੈ ਜਾਂ ਅੰਤ ਦੀ ਗੱਲ ਹੈ। ਧਰਮ ਦੇ ਰੂਪ ਵਿੱਚ ਅੱਜ ਤੀਰਥ ਉੱਤੇ ਵੀ ਬੰਦਾ ਅੱਤ ਕਰੀ ਬੈਠਾ, ਅੱਤ ਦੋ ਸ਼ਬਦ ਨੇ, ਅੱਤ ਜਾਂ ਅੰਤ। ਅੱਤ ਦੇ ਰੂਪ ਵਿੱਚ ਗੱਲ ਕੀ ਬਣਦੀ ਹੈ? ਇੱਕ ਬੰਦੇ ਨੇ ਮਿਸ਼ਨ ਬਣਾਇਆ ਵੀ ਮੈਂ ਖਾਲੀ ਤੀਰਥਾਂ ਤੇ ਜਾ ਕੇ ਹੀ ਸਭ ਕੁਝ ਪ੍ਰਾਪਤ ਕਰਨਾ। ਉਹ ਆਪਣੇ ਪੱਖ ਵਿੱਚ ਕਹਿੰਦਾ ਮੈਂ ਤੇ ਜੀ ਅੱਤ ਲੱਭ ਲਈ, ਅੱਤ ਕਰ ਦਿੱਤੀ ਤੀਰਥਾਂ ਦੀ ਯਾਤਰਾ ਕਰ ਕਰਕੇ। ਅੱਜ ਅਸੀਂ ਵੀ ਕਰਦੇ ਹਾਂ, ਹੈਰਾਨ ਹੋਈਦਾ ਲੋਕਾਂ ਨੇ ਆਪਣੇ ਘਰ ਦੀਆਂ ਕੰਧਾਂ ਭਰੀਆਂ ਪਈਆਂ, ਉੱਥੇ ਲਿਖਿਆ ਹੁੰਦਾ ਕੋਈ ਮੋਮੈਂਟੋ, ਕੋਈ ਪਿਕਚਰ, ਕੋਈ ਇਸ ਤਰ੍ਹਾਂ ਦਾ ਪੋਸਟਰ ਲਾਇਆ, ਉਸ ਤੇ ਲਿਖਿਆ ਇਤਨੀ ਵੀ ਯਾਤਰਾ ਦਾ ਇਹ ਯਾਦਗਾਰੀ ਚਿੰਨ੍ਹ ਹੈ। ਉਹ ਦਿਖਾਉਣਾ ਚਾਹੁੰਦਾ ਵੀ ਮੈਂ ਅੱਜ 21 ਵਾਰੀ ਫਲਾਣੇ ਤੀਰਥ ਤੇ ਇਸ਼ਨਾਨ ਕਰਾਇਆ, ਦਰਸ਼ਨ ਕਰਾਇਆ। ਉਹ ਦੁਨੀਆਂ ਦੇ ਸਾਹਮਣੇ ਰੱਖਦਾ, ਉਹ ਅੱਤ ਦਿਖਾਉਣਾ ਚਾਹੁੰਦਾ ਵੀ ਮੈਂ ਇਤਨੇ ਸਾਲਾਂ ਤੋਂ ਲਗਾਤਾਰ ਜਾਂਦਾ ਹਾਂ। ਦੂਸਰਾ ਦੂਸਰੇ ਪੱਖ ਵਿੱਚ ਅੱਤ ਕਰੀ ਬੈਠਾ, ਉਹ ਕਹਿੰਦਾ ਜੀ ਤੀਰਥਾਂ ਦੇ ਲੱਭਦਾ ਹੀ ਕੱਖ ਨੇ। ਇੱਕ ਹਿਮਾਇਤ ਕਰਦਾ, ਇੱਕ ਵਿਰੋਧ ਕਰਦਾ, ਦੋਨਾਂ ਆਪਣੇ ਆਪਣੇ ਰੂਪ ਵਿੱਚ ਆਪਣੇ ਆਪਣੀ ਗੱਲ ਨੂੰ ਮਨਾਉਣ ਦੀ ਅੱਤ ਤੇ ਬੈਠੇ ਨੇ। ਧਰਮ ਸੱਚ ਤੋਂ ਕਿਤੇ ਦੂਰ ਹੋ ਗਿਆ। ਧਰਮ ਦਾ ਕੰਮ ਸੀ ਸੱਚ ਦੇਣਾ। ਤੀਰਥ ਆਰੰਭੇ ਇਸ ਕਰਕੇ ਗਏ ਸਨ, ਦੇਖੋ ਇਹਨਾਂ ਦਾ ਵੈਸੇ ਮੂਲ ਪਿਛੋਕੜ ਮੈਂ ਬਹੁਤਾ ਵਿਸਥਾਰ ਇਸ ਲਈ ਨਹੀਂ ਕਰਨਾ ਕਿਉਂਕਿ ਦੋ ਦਿਨ ਤੋਂ ਆਪਾਂ ਇਸੇ ਵਿਸ਼ੇ ਨੂੰ ਵਿਚਾਰ ਰਹੇ ਹਾਂ, ਸੁਣ ਰਹੇ ਹਾਂ। ਅਸਲ ਵਿੱਚ ਤੀਰਥਾਂ ਦਾ ਆਰੰਭ ਜਿਹੜਾ ਇਹ ਲੋਕਾਂ ਦੀ ਵਸੋਂ ਨਾਲ ਹੀ ਹੋਇਆ। ਐਸਾ ਨਹੀਂ ਕਿ ਉਹ ਤੀਰਥ ਵਾਲੀ ਜਗ੍ਹਾ ਦੇ ਉੱਤੇ ਜਿੱਥੇ ਪਾਣੀ ਵਗਦਾ ਉਹ ਖਾਸ ਜਗ੍ਹਾ ਉਹੀ ਹੈ। ਗੁਰਬਾਣੀ ਦਾ ਤੇ ਫੈਸਲਾ ਵੀ ਜਿੱਥੇ ਹਰ ਆਰਾਧੀ ਹੈ ਤਿੱਥੇ ਹਰ ਮਿੱਤ ਸਹਾਈ। ਘਰ ਵਿੱਚ ਬੈਠ ਕੇ ਅਗਰ ਰੱਬ ਯਾਦ ਆਉਂਦਾ, ਗੁਰੂ ਦੀ ਬਾਣੀ ਦੀ ਬਰਕਤ ਵਰਤਦੀ ਹੈ, ਉਸ ਤੋਂ ਵੱਡਾ ਤੀਰਥ ਕੋਈ ਨਹੀਂ, ਉਹ ਘਰ ਹੀ ਤੀਰਥ ਹੈ। ਤੇ ਜੇ ਤੀਰਥ ਤੇ ਜਾ ਕੇ ਗੰਗਾ ਕਿਨਾਰੇ ਰਹਿ ਕੇ ਉਸ ਦੇ ਵਿੱਚ ਚੁੱਭੀਆਂ ਲਾ ਕੇ ਉਸ ਜਲ ਨਾਲ ਨਹਾ ਕੇ ਉਸ ਜਲ ਨਾਲ ਖਾਣਾ ਪਕਾ ਕੇ ਵੀ ਗੱਤ ਨਹੀਂ ਹੋਈ ਤੇ ਕਹਿੰਦੇ ਵੀ ਤੇਰਾ ਜਾਣ ਦਾ ਲਾਭ ਨਹੀਂ। ਗੁਰਬਾਣੀ ਦਾ ਫੈਸਲਾ, ਬਾਬਾ ਕਬੀਰ ਸਾਹਿਬ ਦਾ ਬਚਨ, ਕਬੀਰ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ। ਪਰ ਸੱਚ ਕੀ ਸੀ? ਬਿਨ ਹਰ ਨਾਮ ਨਾ ਮੁਕਤ ਹੋਏ, ਇਉਂ ਕਹਿ ਰਵੇ ਕਬੀਰ। ਕਹਿੰਦੇ ਫਿਰ ਤੀਰਥਾਂ ਤੇ ਲੋਕੀ ਕਿਉਂ ਜਾਂਦੇ ਹੈ? ਤੇ ਬਾਬਾ ਕਬੀਰ ਨੇ ਅਗਲੇ ਸ਼ਲੋਕ ਵਿੱਚ ਗੱਲ ਸਮਝਾ ਦਿੱਤੀ, ਕਹਿਣ ਲੱਗੇ ਦੁਨੀਆਂ ਦੇ ਲੋਕੋ ਸਿੱਖਿਆ ਲੈਣ ਜਾਣਾ ਸੀ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਜੀਵ ਦੀ, ਮਨੁੱਖ ਦੀ ਜਿਸ ਤਰ੍ਹਾਂ ਬੁੱਧੀ ਨੇ ਵਿਕਾਸ ਕੀਤਾ ਇਸਨੇ, ਕਿਉਂਕਿ ਪਾਣੀ ਬੜੀ ਜ਼ਰੂਰਤ ਹੈ ਜੀਵ ਦੀ, ਪਾਣੀ ਤੋਂ ਬਿਨਾਂ ਗਤ ਨਹੀਂ, ਪਾਣੀ ਤੋਂ ਬਿਨਾਂ ਜੀਵਨ ਨਹੀਂ। ਤੇ ਸਾਧਨ ਨਹੀਂ ਸਨ ਤੇ ਲੋਕਾਂ ਨੇ ਦਰਿਆ ਦੇ, ਝਰਨਿਆਂ ਦੇ, ਝੀਲਾਂ ਦੇ ਕਿਨਾਰੇ ਨਗਰ ਵਸਾ ਲਏ, ਰਹਿਣਾ ਸ਼ੁਰੂ ਕੀਤਾ। ਉਸ ਵੇਲੇ ਝੁੱਗੀਆਂ ਸਨ, ਥੋੜ੍ਹਾ ਵਿਸਤਾਰ ਹੋਇਆ, ਇੱਕ ਇੱਕ ਕਮਰਾ ਪਾ ਲਿਆ। ਹੁਣ ਅੱਜ ਕੱਲ੍ਹ ਵਰਗੇ ਸਾਧਨ ਨਹੀਂ ਸਨ। ਤੁਸੀਂ ਹੋਰ ਆਪਣੇ ਇਸੇ ਯੁੱਗ ਦੀ ਗੱਲ, ਇਸੇ ਸਦੀ ਦੀ ਗੱਲ ਕਰ ਲਓ, ਘਰ ਵਿੱਚ ਇੱਕ ਬਾਥਰੂਮ ਸੀ, ਹੁਣ ਹਰ ਕਮਰੇ ਦੇ ਨਾਲ ਬਾਥਰੂਮ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਪਹਿਲਾਂ ਇੱਕ ਰਹਿਣ ਜੋਗਾ ਕਮਰਾ ਬਣ ਜੇ ਤੇ ਲੋਕ ਕਹਿੰਦੇ ਸਨ ਮੈਂ ਤੇ ਸ਼ਾਹ ਹੋ ਗਿਆ। ਨਹਾਉਣ ਦਾ ਇੰਤਜ਼ਾਮ ਸੀ ਵੀ ਦਰਿਆ ਕਿਨਾਰੇ ਜਾਣਾ, ਚੁੱਭੀ ਲਾਣੀ ਤੇ ਆਪਣੇ ਆ ਕੇ ਆਪਣੇ ਘਰ ਵਿੱਚ ਵਸਣਾ। ਜਿਵੇਂ ਜਿਵੇਂ ਵਿਕਾਸ ਹੋਇਆ, ਜਿਵੇਂ ਜਿਵੇਂ ਪੈਸਾ ਸਾਂਭਣਾ ਸ਼ੁਰੂ ਕੀਤਾ ਤੇ ਉਸ ਨੂੰ ਵਰਤਿਆ ਤੇ ਲੋਕਾਂ ਨੇ ਆਪਣੇ ਘਰ ਦੇ ਵਿੱਚ ਹੀ ਇਸ਼ਨਾਨ ਘਰ ਬਣਾ ਲਿਆ। ਫਿਰ ਪਾਣੀ ਦੇ ਵਿੱਚ ਛੱਲਾਂ ਉੱਠਣੀਆਂ, ਪਾਣੀ ਵਿੱਚ ਬਹੁਤ ਜ਼ਿਆਦਾ ਵਹਿਣ ਆਉਣਾ ਤੇ ਲੋਕਾਂ ਦਾ ਨੁਕਸਾਨ ਹੋਇਆ। ਲੋਕਾਂ ਨੇ ਘਰ ਥੋੜ੍ਹੇ ਜਿਹੇ ਇਹਨਾਂ ਦਰਿਆਵਾਂ ਤੋਂ ਦੂਰ ਕਰ ਲਏ, ਸ਼ਹਿਰਾਂ ਦੀ ਵਸੋਂ ਦੂਰ ਹੋਣੀ ਸ਼ੁਰੂ ਹੋ ਗਏ, ਨਗਰ ਦੂਰ ਹੋਣੇ ਸ਼ੁਰੂ ਹੋ ਗਏ। ਫਿਰ ਸਾਧਨ ਵਧੇ ਤੇ ਲੋਕਾਂ ਨੇ ਜ਼ਮੀਨ ਪੁੱਟੀ ਤੇ ਹੇਠੋਂ ਪਾਣੀ ਆ ਗਿਆ, ਫਿਰ ਵਸੋਂ ਜਿੱਥੇ ਮਰਜ਼ੀ ਕਰ ਲਈ ਕਿਉਂਕਿ ਜ਼ਰੂਰਤ ਸੀ ਪਾਣੀ। ਗੁਰੂ ਪਾਤਸ਼ਾਹ ਮਹਾਰਾਜ ਨੇ ਜਦੋਂ ਦੂਰ ਅੰਦੇਸ਼ੀ ਨਾਲ ਵੇਖਿਆ ਕਿ ਜੇ ਲੋਕਾਂ ਨੂੰ ਖਾਲੀ ਪਾਣੀ ਦੀ ਚੁੱਭੀ ਨਾਲ ਰੱਬ ਦੀ ਪ੍ਰਾਪਤੀ ਤੋਂ ਨਾ ਰੋਕਿਆ ਗਿਆ ਤੇ ਸੱਚ ਦੇ ਨਾਲ ਵਾਹਿਗੁਰੂ ਦੇ ਨਾਲ ਇਹ ਲੋਕ ਨਹੀਂ ਜੁੜ ਸਕਣਗੇ। ਔਰ ਇਹ ਆਰੰਭ ਗੁਰੂ ਨਾਨਕ ਸਾਹਿਬ ਜੀ ਨੇ ਵਿਚਾਰ ਕੀਤੇ।
ਤੁਸੀਂ ਪਹਿਲੀ ਉਦਾਸੀ ਗੁਰੂ ਨਾਨਕ ਸਾਹਿਬ ਦੀ ਇਤਿਹਾਸਕ ਪੱਖ ਕਿਤੇ ਪੜ੍ਹ ਕੇ ਵੇਖੋ। ਪਾਤਸ਼ਾਹ ਜੀ ਨੇ ਸਭ ਤੋਂ ਪਹਿਲੀ ਯਾਤਰਾ ਜਿਹੜੀ ਆਪਣੀ ਆਰੰਭ ਕੀਤੀ ਸੀ ਉਹ ਹਿੰਦੂ ਤੀਰਥਾਂ ਵੱਲ ਸੀ, ਕਿਸੇ ਨੂੰ ਭੰਡਣਾ ਨਹੀਂ, ਉਹਨਾਂ ਦੇ ਸੱਚ ਧਰਮ ਦੇ ਹੋ ਕੇ ਨੂੰ ਜਾਣਨ ਵਾਸਤੇ। ਵੀ ਇਹ ਕਹਿੰਦੇ ਇਹਨਾਂ ਤੀਰਥਾਂ ਤੇ ਜਾ ਕੇ, ਇਹਨਾਂ ਖਾਸ ਥਾਵਾਂ ਤੇ ਜਾ ਕੇ ਰੱਬ ਬੜਾ ਸੌਖਾ ਲੱਭਦਾ, ਤੇ ਪਾਤਸ਼ਾਹ ਕਹਿੰਦੇ ਪਹਿਲਾਂ ਫੇਰੀ ਕਰਕੇ ਦੇਖਿਆ ਜਾਏ। ਔਰ ਗੁਰੂ ਨਾਨਕ ਸਾਹਿਬ ਨੇ ਕਿਤੇ ਜਾ ਕੇ ਆਪਣਾ ਡੰਡਾ ਲੈ ਕੇ ਇੱਕਦਮ ਕੋਈ ਉਹਨਾਂ ਦੀ ਗੱਲ ਨੂੰ ਖੰਡਿਤ ਨਹੀਂ ਕੀਤਾ, ਖੰਡਨ ਨਹੀਂ ਕੀਤਾ, ਉਹਨਾਂ ਨੂੰ ਬੜੇ ਧਿਆਨ ਨਾਲ ਦੇਖਿਆ, ਸਮਝਿਆ, ਤੇ ਫਿਰ ਉਹਨਾਂ ਨੂੰ ਉਹਨਾਂ ਦੇ ਤਰੀਕੇ ਦੇ ਨਾਲ ਬਾਬਾ ਜੀ ਨੇ ਸਮਝਾ ਦਿੱਤਾ। ਇਹ ਆਰੰਭ ਸੀ ਗੁਰੂ ਨਾਨਕ ਸਾਹਿਬ ਪਿਤਾ ਜੀ ਤੋਂ। ਹੁਣ ਗੁਰੂ ਅਮਰਦਾਸ ਸਾਹਿਬ ਜੀ ਦੀ ਇਹ ਯਾਤਰਾ ਹੈ। ਪਾਤਸ਼ਾਹ ਤੀਰਥਾਂ ਤੇ ਗਏ। ਇਹ ਇੱਕ ਬਹੁਤ ਵੱਡੀ ਸਫਲ ਉਦਾਹਰਣ ਹੈ ਸਾਡੇ ਵਾਸਤੇ ਕਿ ਜੇ ਖਾਲੀ ਤੀਰਥ ਤੇ ਜਾਇਆ ਹੀ ਗੱਲ ਬਣਦੀ ਤੇ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਸਾਹਿਬ ਜੀ ਦੀ ਕੀ ਲੋੜ ਸੀ। ਵੀ ਤੀਰਥ ਗਏ ਨਾਲ ਹੈ, ਕਿਉਂਕਿ ਜੋਗੀਆਂ ਦਾ ਮਤ ਸੀ। ਸਿੱਧ ਗੋਸ਼ਟ ਵਿੱਚ ਜਦੋਂ ਸਵਾਲ ਜਵਾਬ ਨੇ ਨਾ ਗੁਰੂ ਨਾਨਕ ਸਾਹਿਬ ਜੀ ਨਾਲ, ਤੇ ਸਿੱਧਾਂ ਨੇ ਬਾਬਾ ਜੀ ਨੂੰ ਆਪਣਾ ਮਿਸ਼ਨ ਦਿੱਤਾ। ਸਤਿਗੁਰਾਂ ਨੂੰ ਪੁੱਛਿਆ ਤੁਸੀਂ ਕੌਣ ਹੋ, ਤੁਹਾਡਾ ਮਿਸ਼ਨ ਕੀ ਹੈ, ਤੁਹਾਡਾ ਸੰਸਾਰ ਵਿੱਚ ਆਏ ਹੋ, ਧਰਮ ਕਰਮ ਦਾ ਹੋਕਾ ਦੇਣ ਦਾ ਕਾਰਨ ਕੀ ਹੈ। ਤੇ ਪਾਤਸ਼ਾਹ ਨੇ ਜਦੋਂ ਉਹਨਾਂ ਦਾ ਪੁੱਛਿਆ ਤੇ ਉਹਨਾਂ ਨੇ ਆਪਣੇ ਜਵਾਬ ਵਿੱਚ ਗੱਲ ਕਹੀ ਸੀ ਵੀ ਤੀਰਥ ਨਹਾਈ ਹੈ, ਸੁਖ ਫਲ ਪਾਈ ਹੈ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੈ, ਜੋਗ ਜੁਗਤ ਵਿਧ ਸਾਡੀ। ਕਹਿੰਦਾ ਜੋਗ ਦੀ ਸਾਡੀ ਜੁਗਤੀ ਹੈ, ਤੀਰਥਾਂ ਤੇ ਨਹਾ ਲਈਦਾ ਤੇ ਮੈਲ ਲੱਥ ਜਾਂਦੀ ਹੈ। ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਫਿਰ ਇਹੀ ਗੱਲ, ਕਿਉਂਕਿ ਜੋ ਬੰਦਾ ਜਿਸ ਕੰਮ ਨੂੰ ਕਰਦਾ ਉਸਨੂੰ ਉਸਦੇ ਬਾਰੇ ਬਹੁਤ ਗਿਆਨ ਹੁੰਦਾ। ਪਾਤਸ਼ਾਹ ਪਹਿਲਾਂ ਯਾਤਰਾ ਕਰਦੇ ਰਹੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਲੋਕ ਭੁਲੇਖਿਆਂ ਚ ਨੇ। ਹੁਣ ਤੀਰਥ ਦੀ ਮਹੱਤਤਾ ਦੇਖੋ ਬਣਾਉਂਦਾ ਕੌਣ ਹੈ। ਮੈਂ ਇਹ ਵੀ ਇੱਕ ਬੇਨਤੀ ਕਰਾਂ ਵੀ ਤੀਰਥਾਂ ਦੀ ਮਹੱਤਤਾ ਬੜੀ ਦੂਰ ਬੈਠੇ ਲੋਕ ਨਹੀਂ ਬਣਾਉਂਦੇ। ਜਿਹੜਾ ਬੰਦਾ ਤੀਰਥ ਦੇ ਨੇੜੇ ਬੈਠ ਕੇ ਸਮਾਂ ਗੁਜ਼ਾਰਦਾ, ਉਸਦਾ ਰੁਜ਼ਗਾਰ ਉੱਥੋਂ ਚੱਲਦਾ, ਉਸਦਾ ਪਰਿਵਾਰ ਦਾ ਗੁਜ਼ਾਰਾ ਚੱਲਦਾ, ਤੇ ਉਹ ਲੋਕ ਨਾ ਦੋ ਤਰੀਕੇ ਨਾਲ ਲੋਕਾਂ ਨੂੰ ਠੱਗਦੇ ਹੈ। ਇੱਕ ਆਪਣਾ ਕੋਈ ਕਾਰੋਬਾਰ ਉੱਥੇ ਆਰੰਭ ਕਰਨਗੇ, ਤੇ ਦੂਸਰਾ ਉਹ ਉਹਨਾਂ ਦੀ ਸ਼ਰਧਾ ਦੇ ਨਾਲ ਖਿਲਵਾੜ ਕਰਨਗੇ। ਦੋ ਪੱਖ ਨੇ। ਹੁਣ ਪਾਣੀ ਜੀਵਨ ਦੀ ਜ਼ਰੂਰਤ ਸੀ ਤੇ ਗੁਰਦੇਵ ਪਾਣੀ ਤੋਂ ਤੇ ਵਰਜ ਨਹੀਂ ਸਕਦੇ ਸਨ, ਕਿਉਂਕਿ ਪਤਾ ਹੈ ਵੀ ਜੇ ਪਾਣੀ ਤੋਂ ਲੋਕ ਦੂਰ ਗਏ ਤੇ ਪਾਣੀ ਜੀਵਨ ਦਾ ਆਧਾਰ ਹੈ। ਪਰ ਪਾਣੀ ਦੇ ਨੇੜੇ ਰਹਿੰਦਿਆਂ ਗੁਰਮਤਿ ਕਿਵੇਂ ਦਿੱਤੀ ਜਾਏ? ਤੇ ਉੱਥੇ ਪਹਿਲਾਂ ਚੱਲਦਾ ਸੀ ਪਾਣੀ, ਤੇ ਪਾਣੀ ਦੇ ਨਾਲ ਦੂਸਰੀ ਗੱਲ ਚੱਲਦੀ ਸੀ ਕਹਾਣੀ। ਜਿਹੜੇ ਉੱਥੋਂ ਦੇ ਲੋਕ ਸਨ ਉਹ ਕੋਈ ਨਾ ਕੋਈ ਕਹਾਣੀ ਘੜ ਕੇ ਸੁਣਾਉਂਦੇ ਸਨ ਲੋਕਾਂ ਨੂੰ ਇਕੱਠੇ ਕਰਕੇ ਕਿ ਜੀ ਇਸ ਜਗ੍ਹਾ ਤੇ ਇਹ ਵਰਤਿਆ, ਇਸ ਜਗ੍ਹਾ ਤੇ ਇਹ ਗੱਲ ਹੋ ਗਈ, ਇਸ ਥਾਂ ਤੇ ਇਹ ਕੁਝ ਵਰਤ ਗਿਆ, ਤੇ ਲੋਕ ਹੱਥ ਜੋੜ ਕੇ ਕਹਿੰਦੇ ਸਨ ਵੀ ਜਗ੍ਹਾ ਤੇ ਇਹੀ ਉਹ ਪਵਿੱਤਰ ਹੈ, ਬਾਕੀ ਤੇ ਸਭ ਹੋਛੀਆਂ ਨੇ। ਉਹ ਪਾਣੀ ਦੀ ਵਰਤੋਂ ਦੇ ਤਰੀਕੇ ਨੂੰ ਕਹਾਣੀ ਨਾਲ ਮਜ਼ਬੂਤ ਕਰ ਜਾਂਦੇ ਸਨ। ਤੇ ਪਾਤਸ਼ਾਹ ਕਹਿੰਦੇ ਪਾਣੀ ਤੇ ਲੋੜ ਹੈ, ਉਹਨਾਂ ਨੇ ਫਿਰ ਇੱਕ ਖੇਡ ਵਰਤਾਈ। ਦਾਤੇ ਨੇ ਕਹਾਣੀ ਹਟਾ ਕੇ ਪਾਣੀ ਦੇ ਨੇੜੇ ਰਹਿਣ ਵਾਲਿਆਂ ਨੂੰ ਬਾਣੀ ਦੇ ਦਿੱਤੀ। ਕਹਿੰਦੇ ਲੋਕੋ, ਕਹਾਣੀ ਹੁੰਦੀ ਹੈ ਮਨ ਘੜੰਤ, ਕਹਾਣੀਆਂ 100 ਵਿੱਚੋਂ 90 ਝੂਠੀਆਂ ਹੋਣਗੀਆਂ, ਪਰ ਜਿਹੜੀ ਬਾਣੀ ਹੈ ਨਾ ਇਹ ਅਰਸ਼ੀ ਹੈ, ਇਹ ਦਰਗਾਹੀ ਹੈ, ਇਹ ਨਿਰੰਕਾਰੀ ਬਾਣੀ ਹੈ, ਇਹ ਦੁਨੀਆਂ ਦੇ ਕੋਈ ਗੀਤ ਕਹਾਣੀਆਂ ਨਹੀਂ, ਇਹ ਸਦਾ ਸੱਚ ਹੈ। ਤੇ ਪਾਤਸ਼ਾਹ ਕਹਿਣ ਲੱਗੇ ਵੀ ਪਾਣੀ ਦੇ ਨੇੜੇ ਵਸੋ, ਤੁਹਾਡੀ ਲੋੜ ਹੈ, ਲੇਕਿਨ ਪਾਣੀ ਦੇ ਨੇੜੇ ਰਹਿਣ ਵਾਲੇ ਉਹ ਬਾਣੀ ਨੂੰ ਪਕੜ ਲਓ, ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਹੁਣ ਸਰੋਵਰ ਗੁਰਦੇਵ ਜੀ ਨੇ ਬਣਾਏ, ਤੁਸੀਂ ਦੇਖਿਆ ਕਿਤੇ ਕਿ ਖਾਲੀ ਸਰੋਵਰ ਬਣਾ ਕੇ ਛੱਡ ਦਿੱਤਾ ਹੋਵੇ, ਉੱਥੇ ਗੁਰਦਰਬਾਰ ਨਹੀਂ ਹੈ। ਜੇ ਖਾਲੀ ਤੀਰਥਾਂ ਦੀ ਮਹੱਤਤਾ, ਚੁੱਬੀ ਦੀ ਮਹੱਤਤਾ ਹੋਵੇ, ਤੇ ਗੁਰੂ ਸਾਹਿਬ ਖਾਲੀ ਸਰੋਵਰ ਬਣਾ ਕੇ ਤਲਾਬ ਪੁੱਟ ਕੇ ਕਹਿਣ ਵੀ ਇੱਥੇ ਨਹਾ ਲਓ ਤੇ ਮੁਕਦੀ ਹੋ ਚੱਲੀ ਹੈ, ਨਹੀਂ। ਜਿੱਥੇ ਪਾਣੀ ਦਾ ਇਕੱਠ ਗੁਰੂ ਨੇ ਦਿੱਤਾ ਹੈ, ਉੱਥੇ ਨਾਲ ਬਾਣੀ ਦਾ ਪ੍ਰਵਾਹ ਵੀ ਦੇ ਦਿੱਤਾ ਵੀ ਪਹਿਲਾ ਕਰਮ ਹੈ ਇਸ਼ਨਾਨ ਕਰ ਜਲ ਵਿੱਚ, ਸਰੋਵਰ ਹੈ ਤੇਰੇ ਲਈ,
ਤਾਂ ਕਿ ਬਾਹਰੋਂ ਵੀ ਨਿਰਮਲ ਹੋ ਤੇ ਇੱਥੇ ਬਾਣੀ ਦਾ ਪ੍ਰਵਾਹ ਚੱਲਦਾ ਤੇ ਨਾਲ ਗੁਰਬਾਣੀ ਇਸ਼ਨਾਨ ਕਰਦਿਆਂ ਵੀ ਸੁਣ, ਇਸ਼ਨਾਨ ਕਰਨ ਤੋਂ ਬਾਅਦ ਵਿੱਚ ਵੀ ਸੁਣ। ਤੇਰਾ ਬਾਹਰ ਪਾਣੀ ਦੇ ਜਲ ਨੇ ਨਿਰਮਲ ਕਰਨਾ ਤੇ ਤੇਰਾ ਅੰਦਰ ਬਾਣੀ ਨੇ ਨਿਰਮਲ ਕਰ ਦੇਣਾ, ਪਵਿੱਤਰ ਹੋ ਜਾਏਗਾ। ਹੁਣ ਹੋਕਾ ਦੇਣ ਗਏ ਆ ਬਾਬਾ ਜੀ, ਇਹ ਸੱਚ ਲੋਕਾਂ ਦੇ ਅੰਦਰ ਪਾਉਣ ਵਾਸਤੇ ਗਏ ਨੇ ਗੁਰੂ ਅਮਰਦਾਸ ਸਾਹਿਬ, ਪਰ ਬਾਬਾ ਜੀ ਦੇ ਸੱਚ ਨੂੰ ਸੁਣ ਕੇ ਲੋਕਾਂ ਦੇ ਜੀਵਨ ਬਦਲ ਗਏ। ਉਹ ਪ੍ਰਸੰਗ ਫਿਰ ਗੁਰੂ ਸਾਹਿਬ ਜੀ ਨੇ ਸ਼ਬਦ ਰੂਪ ਵਿੱਚ ਬਿਆਨਿਆ, ਗੁਰੂ ਰਾਮਦਾਸ ਪਿਤਾ ਜੀ ਨੇ ਕਹਿੰਦੇ, ਤ੍ਰਿਤੀਆ ਆਏ ਸੁਰਸਰੀ, ਪਹਿਲਾਂ ਵੀ ਆਏ ਸਨ ਹੁਣ ਦੱਸਣ ਆਏ ਨੇ। ਹੋ ਸਕਦਾ ਸਤਿਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਬੜੇ ਵਾਕਫ ਵੀ ਉਸ ਵੇਲੇ ਯਾਤਰਾ ਤੇ ਆਏ ਹੋਣ। ਦੇਖੋ ਨਾ, ਹੁਣ ਬੰਗਲਾ ਸਾਹਿਬ ਦੀ ਹਾਜ਼ਰੀ ਸੰਗਤਾਂ ਭਰਦੀਆਂ, ਕੋਈ ਕਿਸੇ ਜਗ੍ਹਾ ਤੋਂ ਆਉਂਦਾ, ਕੋਈ ਕਿਸੇ ਜਗ੍ਹਾ ਤੋਂ ਆਉਂਦਾ, ਪਰ ਜਦੋਂ ਰੋਜ਼ਾਨਾ ਦਾ ਨਿਤਨੇਮ ਸਿੱਖ ਦਾ ਬਣਿਆ, ਉਹ ਨੇਮ ਦੇ ਵਿੱਚ ਆਉਣ ਵਾਲਾ ਇੱਕ ਦੂਸਰੇ ਦੇ ਚਿਹਰੇ ਨੂੰ ਪਛਾਣਦਾ, ਗੁਰੂ ਕੀ ਫਤਿਹ ਸਾਂਝੀ ਕਰਦਾ। ਤੇ ਇੱਕ ਦਿਨ ਫਿਰ ਵਾਰਤਾ ਹੁੰਦਿਆਂ ਹੁੰਦਿਆਂ ਗੱਲ ਹੁੰਦੀ ਹੈ, ਵੀਰ ਜੀ ਰੋਜ਼ ਆਉਂਦੇ ਹੋ, ਕਿੱਥੋਂ ਆਏ ਹੋ, ਸਾਂਝ ਹੋ ਗਈ। ਫਿਰ ਆਪੋ ਆਪਣੇ ਰਸਤੇ ਚਲੇ ਗਏ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਹੋਰ ਗੱਲਬਾਤ ਨਹੀਂ, ਪਰ ਮੇਲ ਹੋਇਆ ਤੇ ਗੁਰੂ ਅਮਰਦਾਸ ਜੀ ਨੂੰ ਵੀ ਲੋਕ ਮਿਲੇ। ਉਹ ਇਕੱਠ ਹੈ, ਇਕੱਲੇ ਨਹੀਂ ਬਾਬਾ ਜੀ। ਸੁਰਸਰੀ ਗੰਗਾ ਤੇ ਗਏ ਤੇ ਤਹ ਕੋਤਕ ਚਲਤ ਪਿਆ, ਉੱਥੇ ਬੜਾ ਅਦਭੁਤ ਜਿਹਾ ਕੋਤਕ ਵਰਤ ਗਿਆ। ਕੀ ਕੋਤਕ ਵਰਤਿਆ? ਕੋਈ ਕਰਾਮਾਤ ਵਰਤੀ ਕਿ ਗੰਗਾ ਦਾ ਜਲ ਸੁੱਕ ਗਿਆ ਵੀ ਲੋਕਾਂ ਨੂੰ ਗੁਰੂ ਸਾਹਿਬ ਕਹੇ? ਨਹੀਂ, ਕੋਤਕ ਸੀ ਲੋਕਾਂ ਦੀ ਮਤ ਨੂੰ ਬਦਲਣ ਦਾ, ਲੋਕਾਂ ਦੇ ਵਿਚਾਰਾਂ ਵਿੱਚ ਅੰਮ੍ਰਿਤ ਬਾਣੀ ਦਾ ਰਸ ਪਾਉਣਾ, ਕਿਉਂਕਿ ਪਾਣੀ ਤੋਂ ਗੱਲ ਬਣਨੀ ਨਹੀਂ ਸੀ। ਤੇ ਗੁਰੂ ਨੇ ਕਹਿ ਦਿੱਤਾ, ਸਭ ਮੋਹੀ ਦੇਖ ਦਰਸ਼ਨ ਗੁਰ ਸੰਤ। ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਸਭ ਮੋਹੀ ਲੁਕਾਈ ਜਗਤ ਦੇ ਉਸ ਵੇਲੇ ਇਕੱਠੇ ਹੋਏ ਲੋਕ ਮੋਹੇ ਗਏ। ਹੁਣ ਇੱਥੇ ਥੋੜ੍ਹਾ ਜਿਹਾ ਦਰਸ਼ਨ ਦਾ ਵੀ ਧਿਆਨ ਕਰੀਏ ਆਪਾਂ। ਅਸਲ ਵਿੱਚ ਜਿਹੜਾ ਦਰਸ਼ਨ ਸ਼ਬਦ ਆਉਂਦਾ ਤੇ ਸਾਡੇ ਹੀ ਨਜ਼ਰ ਵਿੱਚ ਸੋਚ ਵਿੱਚ ਇੱਕ ਖਿਆਲ ਪ੍ਰਗਟ ਹੁੰਦਾ ਕਿ ਇਹਨਾਂ ਓਪਰੀ ਅੱਖਾਂ ਨਾਲ ਦਿਸਣ ਵਾਲੀ ਚੀਜ਼ ਦੇ ਦਰਸ਼ਨ ਹੁੰਦੇ ਨੇ। ਜੇ ਇਸ ਤਰ੍ਹਾਂ ਦੇ ਦਰਸ਼ਨ ਦੀ ਗੱਲ ਹੈ ਤੇ ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਪਿਤਾ ਜੀ ਦੇ ਉੱਤੇ ਤੱਤਾ ਰੇਤਾ ਕੜਛਿਆਂ ਨਾਲ ਪਾਉਣ ਵਾਲਾ ਦੇਖ ਰਿਹਾ। ਇਸੇ ਦਿੱਲੀ ਅੰਦਰ ਚਾਨਣੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਪਿਤਾ ਜੀ ਮਹਾਰਾਜ ਦੇ ਉੱਤੇ ਵਾਰ ਕਰਨ ਵਾਲਾ ਜੱਲਾਦ ਵੀ ਦੇਖ ਰਿਹਾ। ਗੱਲ ਤੇ ਦਰਸ਼ਨ ਦੀ ਬਾਹਰੀ ਗੱਲ ਨਹੀਂ ਹੈ। ਗੁਰੂ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਮਿਲਾਪ ਵੀ ਹੋਇਆ। ਗੱਲ ਦਰਸ਼ਨ ਦੀ ਬਾਹਰਲੀ ਨਹੀਂ ਹੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਅਸੀਂ ਸਾਰੇ ਕਰਦੇ ਹਾਂ, ਪਰ ਦਰਸ਼ਨ ਕੀ? ਇੱਕ ਦੁਨੀਆ ਵੀ ਛੋਟੀ ਜਿਹੀ ਉਦਾਹਰਣ ਕਹਿ ਕੇ ਮੈਂ ਅੱਗੇ ਚੱਲਾਂ। ਸਾਡਾ ਕੋਈ ਬੱਚਾ ਬਿਮਾਰ ਹੈ ਜਾਂ ਅਸੀਂ ਆਪ ਬਿਮਾਰ ਹਾਂ, ਡਾਕਟਰ ਕੋਲ ਜਾਣਾ ਹੈ, ਮਸਾਂ ਕਿਤੇ ਵਾਰੀ ਆਈ, ਡਾਕਟਰ ਕੋਲ ਬੈਠੇ ਹਾਂ, ਦੇਖ ਵੀ ਰਹੇ ਹਾਂ, ਕੇਬਿਨ ਵਿੱਚ ਸਾਹਮਣੇ ਡਾਕਟਰ ਦੂਜੇ ਮਰੀਜ਼ ਨੂੰ ਦੇਖਦਾ ਪਿਆ। ਥੋੜ੍ਹੀ ਦੇਰ ਬਾਅਦ ਕੀ ਹੋਇਆ ਕਿ ਡਾਕਟਰ ਨੇ ਦਰਵਾਜ਼ਾ ਖੋਲ੍ਹਿਆ ਅਤੇ ਕਹਿੰਦਾ ਵੀ ਇੱਕ ਐਮਰਜੈਂਸੀ ਹੈ, ਮੈਂ ਓਪਰੇਸ਼ਨ ਕਰਨਾ, ਮੈਂ 2 ਘੰਟੇ ਬਾਅਦ ਆਵਾਂਗਾ। ਉਹ ਚਲਾ ਗਿਆ, ਉਹ ਵਾਪਸ ਚਲਾ ਜਾਂਦਾ ਹੈ ਅਤੇ ਅਸੀਂ ਬੈਠੇ ਹਾਂ, ਘਰੋਂ ਪੁੱਛਦੇ ਨੇ ਕੀ ਗੱਲ, ਬੜਾ ਚਿਰ ਹੋ ਗਿਆ। ਕਹਿੰਦੇ ਹਾਂ, ਸਾਡੀ ਵਾਰੀ ਆਈ ਹੈ ਪਰ ਡਾਕਟਰ ਸਾਹਿਬ ਚਲੇ ਗਏ। ਹੁਣ ਉੱਥੇ ਇੱਕ ਬੜੀ ਅਦਭੁਤ ਜੀ ਗੱਲ ਹੈ ਕਿ ਡਾਕਟਰ ਮਿਲਿਆ, ਗੱਲ ਵੀ ਹੋਈ, ਪਰ ਜਿਸ ਕਾਰਜ ਲਈ ਆਏ ਹਾਂ ਅਸੀਂ ਕਹਿ ਦਿੰਦੇ ਹਾਂ ਨਹੀਂ ਡਾਕਟਰ ਸਾਹਿਬ ਮੇਰੇ ਸਾਹਮਣੇ ਗਏ ਨੇ ਪਰ ਅਜੇ ਮੈਨੂੰ ਦੇਖਿਆ ਨਹੀਂ। ਇਹ ਝੂਠ ਹੈ, ਕਿਉਂਕਿ ਡਾਕਟਰ ਨੇ ਦੇਖਿਆ, ਅਸੀਂ ਡਾਕਟਰ ਨੂੰ ਦੇਖਿਆ, ਪਰ ਜਿਸ ਕਾਰਜ ਕਰਕੇ ਡਾਕਟਰ ਕੋਲ ਬੈਠੇ ਸਾਂ ਉਹ ਕਾਰਜ ਨਹੀਂ ਹੋਇਆ। ਕਿਤੇ ਇਹ ਗੱਲ ਸਾਡੀ ਧਰਮ ਵਾਸਤੇ ਸਾਡੇ ਅੰਦਰ ਆ ਜਾਏ। ਅਸੀਂ ਗੁਰਦੁਆਰੇ ਪਹੁੰਚਦੇ ਹਾਂ, ਮੱਥਾ ਟੇਕਦੇ ਹਾਂ, ਰੁਮਾਲਾ ਸਾਹਿਬ ਵੀ ਚੜਾ ਦਿੰਦੇ ਹਾਂ, ਅਰਦਾਸ ਵੀ ਕਰਦੇ ਹਾਂ, ਬੜਾ ਬੜਾ ਚਿਰ ਖੜੇ ਹੋ ਕੇ ਬੇਨਤੀਆਂ, ਤੇ ਵਾਪਸ ਚਲੇ ਜਾਂਦੇ ਹਾਂ। ਤੇ ਘਰ ਪਹੁੰਚਦੇ ਨੂੰ ਕੋਈ ਪੁੱਛੇ ਹੁਕਮਨਾਮਾ ਕਿਹੜਾ ਸੀ? ਸੱਚ ਜਾਣਨਾ ਭੁੱਲ ਗਿਆ, ਸ਼ਬਦ ਕਿਹੜਾ ਚੱਲ ਰਿਹਾ ਸੀ ਧਿਆਨ ਨਹੀਂ ਰਿਹਾ, ਤੇ ਬੜਾ
ਮਾਣ ਨਾਲ ਕਹਿ ਕੇ ਬੰਦਾ ਖੁਸ਼ ਹੁੰਦਾ। ਮੈਂ ਤੇ ਰੋਜ਼ ਬੰਗਲਾ ਸਾਹਿਬ ਸੀਸਗੰਜ ਸਾਹਿਬ ਦੀ ਹਾਜ਼ਰੀ ਭਰਦਾ। ਉਹ ਪਿਆਰਿਆ, ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਤੇਰੇ ਆਉਣ ਦਾ ਅਸਲ ਵਿੱਚ ਮਨੋਰਥ ਤਾਂ ਹੀ ਪੂਰਾ ਹੋਣਾ ਜਦੋਂ ਤੂੰ ਗੁਰੂ ਦੇ ਨਾਲ ਗੱਲਾਂ ਕਰੇਗਾ। ਪਰਚਾ ਸ਼ਬਦ ਕਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਉਂ ਕਿਹਾ ਸੀ? ਅਲੱਗ ਅਲੱਗ ਗੱਲਾਂ ਨੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਪਰਚੇ ਦਾ ਭਾਵ ਸੀ ਸਾਂਝ ਕਰਨੀ, ਆਪਸ ਵਿੱਚ ਵਾਰਤਾ ਕਰਨੀ ਸ਼ਬਦ ਦੇ ਨਾਲ, ਗੁਰਬਾਣੀ ਪੜ੍ਹਿਆ ਕਰ। ਗੁਰੂ ਤੈਨੂੰ ਜ਼ਿੰਦਗੀ ਦੇ ਭੇਤ ਦੱਸੇਗਾ, ਤੇ ਗੁਰੂ ਅਮਰਦਾਸ ਜੀ ਹੁਣ ਉਹ ਭੇਤ ਦੱਸਣ ਗਏ ਆ। ਲੋਕਾਂ ਨੇ ਦੇਖਿਆ ਤੇ ਬੋਲ ਸੁਣੇ, ਕਹਿਣ ਲੱਗੇ ਕਮਾਲ ਹੈ ਗੁਰੂ ਅਮਰਦਾਸ ਜੀ ਨੂੰ, ਤੁਸੀਂ ਤੇ ਪਹਿਲੋਂ ਵੀ ਆਉਂਦੇ ਸੋ, ਅੱਜ ਤੁਸੀਂ ਆ ਕੇ ਪਹਿਲਾਂ ਵਾਂਗੂ ਹਰੇ ਹਰੇ ਕਰਕੇ ਚੁੱਭੀ ਨਹੀਂ ਲਾਈ, ਤੁਸੀਂ ਪਹਿਲਾਂ ਵਾਂਗੂ ਅੱਜ ਕੱਲ੍ਹ ਕਰਮ ਬਦਲੇ ਹੋਏ ਨੇ, ਕੀ ਕਾਰਨ ਹੈ? ਪਾਤਸ਼ਾਹ ਨੇ ਦੱਸਣਾ ਕੀਤਾ ਵੀ ਉਦੋਂ ਮੈਂ ਪਾਣੀ ਨੂੰ ਮਹਾਨ ਸਮਝਦਾ ਸੀ, ਮੈਨੂੰ ਪਤਾ ਹੁਣ ਲੱਗਿਆ ਕਿ ਅਸਲ ਵਿੱਚ ਰੱਬੀ ਉਸਤਤ ਦੀ ਬਾਣੀ ਬੜੀ ਮਹਾਨ ਹੈ। ਸਰੀਰ ਸੁੱਚਾ ਕਰਨਾ ਮੈਂ ਸਵੇਰੇ ਨਹਾ ਲਿਆ, ਇਹ ਥੋੜ੍ਹੀ ਕਿ ਦਿਨ ਵੀ 10 ਵਾਰੀ ਚੁੱਭੀ ਲਾਵਾਂ, ਪਰ ਨਾਲ ਬਾਣੀ ਮੈਂ ਹਰ ਵੇਲੇ ਪੜ੍ਹਾਂਗਾ। ਸਰੀਰ ਮੈਲਾ ਰੱਬ ਦੇ ਮਿਲਾਪ ਵਿੱਚ ਕਦੇ ਬਾਧਾ ਨਹੀਂ ਜੇ ਹੋਇਆ ਕਰਦਾ, ਇੱਕ ਗੱਲ ਯਾਦ ਰੱਖਿਓ, ਮੈਲਾ ਸਰੀਰ ਹੈ ਤੇ ਮਤਾ ਕੋਈ ਕਹੇ ਵੀ ਮੈਂ ਗੰਦਾ ਹਾਂ ਤੇ ਰੱਬ ਮੈਨੂੰ ਮਿਲੇਗਾ ਨਹੀਂ, ਨਹੀਂ, ਮਨ ਮੈਲਾ ਤੇ ਰੱਬ ਕਦੇ ਵੀ ਨਹੀਂ ਮਿਲੇਗਾ। ਗੁਰਬਾਣੀ ਵਿੱਚ ਬਚਨ ਨੇ, ਧੂੜੀ ਵਿੱਚ ਲੁੜੰਦੜੀ ਸੋਹਾ, ਮਿੱਟੀ ਘਾਟੇ ਵਿੱਚ ਕੱਪੜੇ, ਹੱਥ ਪੈਰ ਮਲੀਨ ਨੇ, ਪਰ ਜਦੋਂ ਪਿਆਰਾ ਤਰੁੱਠਦਾ ਨਾਨਕ ਤੈਸ਼ੈ ਨਾਲੇ, ਉਹ ਵੀ ਸ਼ੋਭਾ ਵਾਲਾ ਹੈ। ਭਾਈ ਮੰਝ ਜੀ ਦਾ ਜੀਵਨ ਇਸ ਗੱਲ ਦੀ ਸੱਚੀ ਗਵਾਹੀ ਹੈ। ਸਰੀਰ ਲਿਬੜਿਆ ਸੀ ਉਸ ਵੇਲੇ ਭਾਈ ਮੰਝ ਜੀ ਦਾ, ਜਦੋਂ ਉਹਨਾਂ ਨੂੰ ਉਸ ਖੂਹੀ ਵਿੱਚੋਂ ਕੱਢਿਆ ਗਿਆ, ਜਦੋਂ ਲੱਕੜਾਂ ਲੈ ਕੇ ਆਏ ਸਨ, ਝੱਖੜ ਝੁੱਲਿਆ ਡਿੱਗ ਗਏ, ਤੇ ਜਦੋਂ ਬਾਹਰ ਕੱਢਿਆ ਕੱਪੜਿਆਂ ਨੂੰ ਮਿੱਟੀ ਲੱਗੀ, ਕੱਪੜੇ ਮੈਲੇ ਹੋਏ ਨੇ, ਪਰ ਬਾਹਰ ਨਿਕਲਦੇ ਆ ਸਭ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਜੀ ਨੇ ਕੀ ਕੀਤਾ? ਭਾਈ ਮੰਝ ਨੂੰ ਗਲਵੱਕੜੀ ਵਿੱਚ ਲੈ ਲਿਆ। ਉਹੀ ਭਾਈ ਮੰਝ ਜਿਹੜਾ ਕਦੇ ਕਹਿੰਦਾ ਸੱਚੇ ਪਾਤਸ਼ਾਹ ਸਿੱਖੀ ਦਿਓ, ਅੱਜ ਮੇਰਾ ਗੁਰੂ ਆਪ ਚੱਲ ਕੇ ਆਇਆ ਉਸ ਮੈਲੇ ਹੋਏ ਸਰੀਰ ਨੂੰ ਗਲਵੱਕੜੀ ਚ ਲੈ ਕੇ, ਕਹਿੰਦਾ ਮੰਝ ਪਿਆਰਾ ਗੁਰੂ ਕੋ ਗੁਰਮੰਝ ਪਿਆਰਾ, ਮੰਝ ਗੁਰੂ ਕਾ ਬੋਹੇ ਥਾ ਜਗ ਲੰਘਣਹਾਰਾ। ਸੋ ਇਹ ਗੱਲ ਤੇ ਪੱਕੀ ਹੈ, ਸਰੀਰ ਦੇ ਮੈਲੇ ਹੋਣ ਨਾਲ ਰੱਬ ਦੇ ਮਿਲਾਪ ਵਿੱਚ ਕੋਈ ਰੋਕ ਨਹੀਂ। ਹਾਂ, ਚੇਤਨ ਸਰੀਰ ਰੱਖਣਾ, ਤੰਦਰੁਸਤ ਰਹਿਣਾ ਤੇ ਨਹਾਉਣਾ ਵੀ ਪਏਗਾ, ਪਰ ਮਨ ਅਗਰ ਨਿਰਮਲ ਹੈ ਤੇ ਸਫਲ ਹੈ। ਮਨ ਮੈਲਾ ਸਭ ਕੁਛ ਮੈਲਾ, ਤਨ ਧੋਤਾ ਮਨ ਹੱਛਾ ਨਾ ਹੋ ਬਈ। ਹੁਣ ਗੁਰੂ ਅਮਰਦਾਸ ਜੀ ਨੇ ਉੱਥੇ ਗੰਗਾ ਦੇ ਕਿਨਾਰੇ ਬੈਠੇ ਹੋਏ ਲੋਕਾਂ ਨੂੰ ਇਹ ਗੱਲ ਸਮਝਾਈ, ਇਹ ਗੱਲ ਆਰੰਭ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰੋ, ਗੁਰੂ ਨਾਨਕ ਸਾਹਿਬ ਪਿਤਾ ਮਹਾਰਾਜ ਜੀ ਨੇ ਪਹਿਲੀ ਪੰਕਤੀ ਦੀ ਆਰੰਭਤਾ ਇਸ ਅਡੰਬਰ ਤੋਂ ਕੀਤੀ, ਜਿਹੜਾ ਅਡੰਬਰ ਸੀ ਲੋਕਾਂ ਵਿੱਚ, ਕਿਉਂਕਿ ਬਾਣੀ ਦੀ ਆਰੰਭਤਾ ਕਰਨ ਲੱਗੇ ਤੇ ਕਹਿੰਦੇ ਲੋਕਾਂ ਨੇ ਅੱਜ ਤੱਕ ਪਾਣੀ ਨੂੰ ਪਵਿੱਤਰ ਸਮਝ ਕੇ ਕਿਹਾ ਸੀ ਮੁਕਤਾ, ਪਰ ਲੋਕੋ ਪਾਣੀ ਨਹੀਂ ਬਾਣੀ। ਔਰ ਇਹ ਬਾਣੀ ਦੀ ਪੰਕਤੀ, ਬਾਣੀ ਦਾ ਸਿਰਲੇਖ ਪਹਿਲਾਂ ਹੀ ਗੁਰੂ ਅਰਜਨ ਸਾਹਿਬ ਨੇ ਦਰਜ ਕੀਤਾ। ਪਹਿਲੀ ਪੰਕਤੀ ਦੀ ਆਰੰਭਤਾ ਦੇਖੋ ਕੀ ਹੈ, ਪਹਿਲਾਂ ਤੇ ਮੰਗਲ ਆਚਰਣ ਹੈ ਨਾ, ਮੂਲ ਮੰਤਰ ਹੈ, ਮੰਗਲ ਹੈ, ਪਰ ਜਦੋਂ ਬਾਣੀ ਆਰੰਭ ਹੋਈ ਤੇ ਸ਼ੁਰੂਆਤ ਹੈ ਸੋਚੈ ਸੋਚਨਾ ਹੋ ਬਈ। ਲੋਕੋ ਮੈਂ ਤੁਹਾਨੂੰ ਇਹ ਬਾਣੀ ਦੇ ਚੱਲੇ ਹਾਂ, ਕਿਉਂਕਿ ਹੁਣ ਤੱਕ ਤੁਸੀਂ ਸੁੱਚਮ ਤਾਂ ਬਾਹਰੋਂ ਲੱਭ ਕੇ ਰੱਬ ਪਾਉਂਦੇ ਸੋ, ਹੋਣਾ ਕੁਛ ਨਹੀਂ। ਇਹ ਜੁਗਤ ਹੈ ਜੇ ਸੋਚੀ ਲੱਖ ਵਾਰ, ਤੇ ਇਹ ਬਚਨ ਗੁਰੂ ਅਮਰਦਾਸ ਸਾਹਿਬ ਨੇ ਦ੍ਰਿੜਾਣਾ ਕੀਤੇ ਤੇ ਲੋਕ ਜਿਹੜੇ ਸਨ ਮੋਹੇ ਗਏ। ਇੱਥੋਂ ਤੱਕ ਮੋਹੇ ਗਏ ਜਿਹੜੇ ਟੈਕਸ ਵਸੂਲੀਏ ਸਨ ਨਾ ਉੱਥੇ ਬੈਠੇ, ਕਿਨੇ ਆੜ ਨਾ ਦਾਮ ਲਿਆ, ਉਹ ਵੀ ਗੁਰੂ ਦਾ ਉਪਦੇਸ਼ ਸੁਣ ਕੇ ਸੁੰਨ ਹੋ ਗਏ ਵੀ ਬਾਬਾ ਜੀ ਗੱਲਾਂ ਤੇ ਸੱਚੀਆਂ ਹੀ ਕਰਦੇ ਆ, ਨਹੀਂ ਤੇ ਆਮ ਲੋਕਾਂ ਵਾਂਗੂ ਗੁਰੂ ਸਾਹਿਬ ਜੀ ਤੁਰਦੇ ਫਿਰਦੇ ਨੇ, ਕਿੰਨੇ ਪੁੱਛਣਾ ਸੀ। ਜੀਵਨ ਨੇ, ਭਾਈ ਗੁਰਦਾਸ ਸਾਹਿਬ ਦੀ ਗਵਾਹੀ ਹੈ, ਦੇਖੋ ਜੀਵਨ ਮਾਰੀ ਲੱਤ ਜੀ ਹੁਣ ਗੁਰੂ ਨਾਨਕ ਸਾਹਿਬ ਨੂੰ ਆ ਕੇ ਉਸਨੇ ਇੱਕਦਮ ਔਖਾ ਹੋ ਕੇ ਬੋਲਿਆ, ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੋਲੇ, ਹਿਲ ਗਿਆ ਅੰਦਰੋਂ ਵੀ ਮੈਂ ਤੇ ਗੁਨਾਹਗਾਰ ਹੋ ਗਿਆ। ਸੱਜਣ ਛੁਰਾ ਲੈ ਕੇ ਬੈਠਾ, ਬਾਹਰੋਂ ਦੇਖਦਾ ਬੜਾ ਨੂਰਾਨੀ ਰੂਪ ਹੈ, ਬੜਾ ਅਮੀਰ ਹੋਏਗਾ, ਨਾਲ ਦਾਸ ਵੀ ਰੱਖੇ ਹੈ,
ਸੋਚਦਾ ਇਹ ਸੋਣ ਤੇ ਕਤਲ ਕਰਦੇ ਆ ਸਭ ਕੁਝ ਲੁੱਟ ਲਵਾਂ, ਪਰ ਜਦੋਂ ਬਾਬਾ ਜੀ ਨੇ ਆਪਣੇ ਅੰਦਰ ਦਾ ਉਹ ਬਾਣੀ ਦਾ ਅੰਮ੍ਰਿਤ ਉੱਥੋਂ ਵਗਾਇਆ, ਉਸ ਅੰਮ੍ਰਿਤ ਦੀ ਵਗਦੀ ਧਾਰ ਨੂੰ ਜਦੋਂ ਉਸਨੇ ਵੇਖਿਆ, ਕੰਨਾਂ ਰਾਹੀਂ ਪੀਤਾ ਤੇ ਹੱਥ ਵਿੱਚ ਫੜਿਆ ਛੁਰਾ, ਹੱਥੋਂ ਡਿੱਗ ਗਿਆ ਤੇ ਜਾ ਕੇ ਚਰਨਾਂ ਤੇ ਬੈਠ ਗਿਆ। ਬਾਬਾ ਮੈਂ ਤੇ ਮਾਰਨਾ ਚਾਹੁੰਦਾ ਸਾਂ, ਬਾਹਰੋਂ ਦੇਖਿਆ ਤੇ ਕਤਲ ਕਰਨ ਦੀ ਆਸ ਹੈ, ਅੰਦਰੋਂ ਦੇਖਿਆ ਤੇ ਆਪਣਾ ਜੀਵਨ ਹੀ ਉੱਥੋਂ ਲੱਭਿਆ। ਕਹਿੰਦਾ ਜੀਵਨ ਹੀ ਮੇਰਾ ਦਾਤਾ ਤੂੰ ਹੈ। ਸੋ ਗੁਰੂ ਪਾਤਸ਼ਾਹ ਦੇ ਬੋਲ ਜਦੋਂ ਸੁਣੇ ਤੇ ਉੱਥੇ ਜਿਹੜੇ ਬੈਠੇ ਸਨ ਲੋਕ ਟੈਕਸ ਵਸੂਲ ਕਰਨ ਵਾਲੇ, ਕੱਲ ਵੀ ਮੇਰੇ ਵੀਰ ਨੇ ਜ਼ਿਕਰ ਪਾਇਆ ਸੀ ਕਥਾ ਵਿੱਚ ਆਸਾ ਕੀ ਵਾਰ ਦੇ ਵਿੱਚੋਂ, ਗਊ ਬ੍ਰਾਹਮਣ ਦੀ ਗੱਲ ਹੈ। ਇਹ ਅਸਲ ਵਿੱਚ ਸੁਲਤਾਨਪੁਰ ਦੀ ਵਾਰਤਾ ਹੈ, ਜਦੋਂ ਗੁਰੂ ਨਾਨਕ ਸਾਹਿਬ ਨੇ ਮੋਦੀ ਦੀ ਕਿਰਤ ਛੱਡ ਦਿੱਤੀ ਸੀ ਨਾ, ਤੇ ਬਾਬਾ ਜੀ ਨੇ ਫਕੀਰੀ ਲਿਬਾਸ ਧਾਰਨ ਕਰ ਲਿਆ। ਕਵੀ ਸੰਤੋਖ ਸਿੰਘ ਜੀ ਨੇ ਇਸ ਦਾ ਜ਼ਿਕਰ ਕੀਤਾ ਹੈ ਸ਼੍ਰੀ ਨਾਨਕ ਪ੍ਰਕਾਸ਼ ਵਿੱਚ। ਤੇ ਪਾਤਸ਼ਾਹ ਜੀ ਦੇ ਸੋਹਰਾ ਸਾਹਿਬ ਮੂਲ ਚੰਦ ਜੀ ਤੇ ਸਾਸੂ ਮਾਤਾ ਚੰਦੋ ਰਾਣੀ ਜੀ, ਇਹ ਬੜੇ ਔਖੇ ਹੋਏ ਸਨ। ਕਹਿੰਦੇ ਕਮਾਲ ਹੈ, ਅਸੀਂ ਤੇ ਜਮਾਈ ਲੱਭਿਆ ਸੀ ਵੀ ਮੋਦੀ ਦੀ ਕਿਰਤ ਕਰਦਾ, ਚਾਰ ਦਮੜੇ ਕਮਾਉਂਦਾ ਤੇ ਤੂੰ ਫਕੀਰ ਬਣ ਗਿਆ, ਬੱਚਿਆਂ ਦਾ ਕੀ ਹੋਏਗਾ? ਕਿਉਂਕਿ ਉਸ ਵੇਲੇ ਦੋਨੋਂ ਪੁੱਤਰ ਸਨ, ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ, ਵੀ ਉਹਨਾਂ ਦਾ ਵੀ ਜਨਮ ਹੋ ਚੁੱਕਿਆ ਸੀ। ਤੇ ਗੁਰੂ ਨਾਨਕ ਸਾਹਿਬ ਪਿਤਾ ਜੀ ਨੇ ਸਾਰੀ ਗੱਲ ਸੁਣੀ, ਜਵਾਬ ਕੋਈ ਨਹੀਂ ਦਿੱਤਾ, ਬਸ ਇਤਨਾ ਕਿਹਾ ਸੀ ਜੋ ਜਨਮ ਦਿੰਦਾ ਹੈ ਨਾ ਉਹ ਸਭ ਦਾ ਪ੍ਰਤਪਾਲਕ ਹੈ, ਉਹ ਆਪ ਪਾਲੇਗਾ। ਤੇ ਆਪ ਜੀ ਜੰਗਲ ਵੱਲ ਚਲੇ ਗਏ ਤੇ ਸਵੇਰ ਨੂੰ ਇਹਨਾਂ ਨੇ ਵੇਈ ਵਿੱਚ ਇਸ਼ਨਾਨ ਕੀਤਾ। ਇਹ ਉਸ ਜਗ੍ਹਾ ਦੇ ਉੱਤੇ ਸ਼ੋਰ ਸੁਣਿਆ ਬਾਬਾ ਜੀ ਨੇ, ਉੱਥੇ ਬ੍ਰਾਹਮਣ ਤੇ ਗਾਂ ਵਾਲੀ ਘਟਨਾ ਵਾਪਰੀ। ਹੁਣ ਦੇਖੋ ਤੀਰਥ ਪੂਰਾ ਸਤਿਗੁਰੂ ਹੈ, ਗੁਰਦੁਆਰਾ ਸਾਹਿਬ ਬੈਠ ਕੇ ਬਾਣੀ ਪੜੋ ਤੇ ਅੰਦਰ ਭਿੱਜ ਗਿਆ, ਇਸ ਵਰਗਾ ਤੀਰਥ ਕੋਈ ਨਹੀਂ। ਘਰ ਬੈਠੇ ਆ ਬਾਣੀ ਪੜਦੇ ਆ, ਤੁਹਾਡਾ ਅੰਦਰ ਇਸ਼ਨਾਨ ਕਰ ਜਾਏ ਗੁਰੂ ਦੇ ਅੰਮ੍ਰਿਤ ਬਚਨਾਂ ਤੇ ਨਾਮ ਦੇ ਰਸ ਵਿੱਚ, ਤੇ ਉਸ ਵਰਗਾ ਕੋਈ ਤੀਰਥ ਨਹੀਂ। ਤੀਰਥ ਪੂਰਾ ਸਤਿਗੁਰੂ ਔਰ ਇਤਨਾ ਮਹਾਨ ਹੈ ਕਿ ਕਾਂ ਬਿਰਤੀ ਮਨੁੱਖ ਵੀ ਹੰਸ ਬਿਰਤੀ ਬਣ ਜਾਂਦਾ ਹੈ। ਸੋਚ ਬਦਲਣ ਦੀ ਗੱਲ ਹੈ। ਇੱਥੇ ਬਾਬਾ ਜੀ ਦੇ ਆਉਣ ਨਾਲ ਗੁਰੂ ਸਾਹਿਬ ਦੇ ਨਾਲ ਬੈਠੀ ਸੰਗਤ ਨੂੰ ਗੁਰੂ ਬਾਬਾ ਜੀ ਉਪਦੇਸ਼ ਕਰਦੇ ਨੇ ਤੇ ਉਹ ਸੁਣ ਕੇ ਆੜ ਧਾਮ ਕਿਚ ਪਿਆ ਨਾ ਬੋਲਕ ਜਾਗਾਤੀਆਂ ਮੋਹਣ ਮੁੰਦਣ ਪਈ। ਜਿਹੜੇ ਟੈਕਸ ਵਸੂਲਣ ਵਾਲੇ ਬੈਠੇ ਸਨ ਨਾ ਉੱਥੇ, ਉਹਨਾਂ ਨੇ ਦੇਖਿਆ ਕਿ ਜੋ ਵੀ ਆ ਰਿਹਾ ਉਹ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਬੈਠਦਾ, ਗੁਰੂ ਦੇ ਕੋਲ ਬੈਠਦਾ, ਗੁਰੂ ਦੇ ਹੁਕਮ ਨੂੰ ਸੁਣਦਾ, ਮੰਤਰ ਮੁਗਧ ਹੋ ਜਾਂਦਾ ਤੇ ਉਹ ਵੀ ਸ਼ਾਂਤ ਬੈਠੇ ਨੇ, ਸੰਗਤ ਵੀ ਸ਼ਾਂਤ ਬੈਠੀ ਹੈ, ਗੁਰੂ ਪਿਤਾ ਦਾ ਉਪਦੇਸ਼ ਸੁਣ ਰਹੇ ਹੈ। ਹੁਣ ਉਹਨਾਂ ਦੀਆਂ ਜਿਹੜੀਆਂ ਗੋਲਕਾਂ ਸਨ, ਜੇ ਡੱਬੇ ਸਨ ਜਿੱਥੇ ਉਹ ਟੈਕਸ ਦੀ ਮਾਇਆ ਰੱਖਦੇ ਸਨ, ਕਹਿੰਦੇ ਉਸ ਦੇ ਅੰਦਰ ਕੁਛ ਵੀ ਨਹੀਂ ਪਿਆ, ਇੱਕ ਟਕਾ ਤੱਕ ਨਹੀਂ ਕਿਸੇ ਨੇ ਪਾਇਆ, ਉਹ ਮੰਗਣ ਜੋਗੇ ਨਹੀਂ ਤੇ ਲੋਕ ਦੇ ਕੋਈ ਨਹੀਂ ਰਹੇ, ਕੁਛ ਨਹੀਂ ਦੇ ਰਹੇ। ਇਸ ਵਾਸਤੇ ਉਹ ਜਾਗਾਤੀ ਜਿਹੜੇ ਨੇ ਮੋਹਣ ਮੁੰਦਣ ਪਈ, ਗੁਰੂ ਪਾਤਸ਼ਾਹ ਕਹਿ ਰਹੇ ਨੇ ਕਿ ਉਹਨਾਂ ਮਸੂਲੀਆਂ ਦੀਆਂ ਜਦੋਂ ਗੋਲਕਾਂ 'ਚ ਕੁਛ ਨਹੀਂ ਪਿਆ ਤੇ ਉਹ ਆਪ ਇਤਨੇ ਮੋਹੇ ਗਏ, ਮੋਹਣ ਮੁੰਦਣ ਪਈ ਕਿ ਉਹਨਾਂ ਦਾ ਮਨ ਇਤਨਾ ਮੋਹਿਆ ਗਿਆ ਕਿ ਮੂੰਹ ਬੰਦ ਹੋ ਗਏ, ਬੋਲਣੋਂ ਹੀ ਰਹਿ ਗਏ। ਇਹ ਕੋਈ ਕਰਾਮਾਤ ਨਹੀਂ ਕਿ ਉਹ ਬੋਲੇ ਨਹੀਂ, ਉਸ ਵੇਲੇ ਉਹਨਾਂ ਦੀ ਜ਼ੁਬਾਨ ਤੋਂ ਜਿਵੇਂ ਪਹਿਲਾਂ ਔਖੇ ਹੋ ਕੇ ਟੈਕਸ ਮੰਗਦੇ ਸਨ, ਹੁਣ ਕੁਛ ਨਹੀਂ ਮੰਗ ਰਹੇ, ਸੱਚ ਦੀ ਸੋਝੀ ਹੋ ਕੇ। ਅੱਗੇ ਬਾਬਾ ਜੀ ਕਹਿੰਦੇ ਨੇ ਉਹ ਫਿਰ ਕੀ ਕਰਨ ਵਿਚਾਰੇ, ਜਦੋਂ ਉਹਨਾਂ ਦੀ ਆਪਸ ਵਿੱਚ ਚਰਚਾ ਹੋਈ ਜਿਤਨੇ ਵੀ ਬੰਦੇ ਸਨ, ਉਹ ਭਾਈ ਹਮ ਕਰੇ ਕਿਆ ਕਿਸ ਪਾਸ ਮੰਗੈ, ਸਭ ਭਾਗ ਸਤਿਗੁਰ ਪਿੱਛੇ ਪਏ, ਹੁਣ ਅਸੀਂ ਕੀ ਮੰਗੀਏ ਔਰ ਕਿਸ ਕੋਲੋਂ ਮੰਗੀਏ। ਕਿਉਂਕਿ ਬਹੁਤ ਸਾਰੇ ਲੋਕ ਐਸੇ ਸਨ, ਭੀੜ ਇਕੱਠੀ ਆਈ, ਉਹਨਾਂ ਨੇ ਇਸ਼ਨਾਨ ਕਰਨਾ ਤੇ ਉਹ ਟੈਕਸ ਲੈਂਦੇ ਨੇ, ਹੁਣ ਉਹਨਾਂ ਨੇ ਇਸ਼ਨਾਨ ਕੀਤਾ ਕੋਈ ਨਾ, ਵੀ ਉਹ ਤੇ ਗੁਰੂ ਦੇ ਅੰਮ੍ਰਿਤ ਰਸ ਵਿੱਚ ਚੁੱਭੀਆਂ ਲਾਉਣ ਲੱਗ ਪਏ, ਉਹ ਗੁਰੂ ਪਾਤਸ਼ਾਹ ਦੇ ਅੰਮ੍ਰਿਤ ਬਾਣੀ ਦੇ ਵਿੱਚ ਇਸ਼ਨਾਨ ਕਰਨ ਲੱਗ ਪਏ। ਹੁਣ ਉਹ ਕਹਿੰਦੇ ਨੇ ਹਮ ਕਰੇ ਕਿਆ ਕਿਸ ਪਾਸ ਮੰਗਿਆ, ਹੁਣ ਮੰਗੀਏ ਕਿਸ ਤੋਂ,
ਇਸ਼ਨਾਨ ਤੇ ਕੋਈ ਕਰਨ ਜਾ ਨਹੀਂ ਰਿਹਾ, ਗੁਰੂ ਦੀ ਸੰਗਤ ਵਿੱਚ ਸਾਰੇ ਬੈਠੇ ਨੇ, ਬੜਾ ਆਨੰਦ ਮਾਣ ਰਹੇ ਹੈ, ਤੇ ਇਹ ਆਏ ਤੇ ਇਹ ਵੀ ਉਸ ਸੰਗਤ ਦਾ ਆਨੰਦ ਮਾਣਨ ਲੱਗ ਪਏ ਸਾਰੇ, ਕਿਉਂਕਿ ਸਭ ਭਾਗ ਸਤਿਗੁਰ ਪਿੱਛੇ ਪਏ। ਗੁਰੂ ਸਾਹਿਬ ਅੱਜ ਵੀ ਸਾਧ ਸੰਗਤ ਸਾਨੂੰ ਆਪਣੇ ਉਪਦੇਸ਼ ਦੇ ਕੇ ਨਿਰਮਲ ਕਰਨਾ ਚਾਹੁੰਦੇ ਨੇ। ਜਦੋਂ ਤੱਕ ਅਸੀਂ ਗੁਰੂ ਦੇ ਪਿੱਛੇ ਨਹੀਂ ਨਾ ਚੱਲਦੇ, ਗੁਰੂ ਦੀ ਸੰਗਤ ਵਿੱਚ ਨਹੀਂ ਆਉਂਦੇ, ਉਦੋਂ ਤੱਕ ਸਾਨੂੰ ਵੀ ਦੁਨੀਆ ਵੀ ਰੂਪ ਤੇ ਕਿਤੇ ਗੱਲ ਹੀ ਛੱਡ ਦਿਓ, ਅਸੀਂ ਆਤਮਕ ਪੂੰਜੀ ਵੀ ਲੁਟਾਈ ਜਾ ਰਹੇ ਹਾਂ। ਸਵਾਸਾਂ ਦੀ ਪੂੰਜੀ ਘਟਦੀ ਜਾ ਰਹੀ ਹੈ, ਜਮ ਵਿਕਾਰ ਹਰ ਵਕਤ ਸਾਡੇ ਜੀਵਨ ਦੇ ਵਿੱਚੋਂ ਸਵਾਸਾਂ ਦੀ ਪੂੰਜੀ ਵਿੱਚੋਂ ਹੀ ਟੈਕਸ ਖਾਈ ਜਾਂਦੇ। ਕਿਤੇ ਕ੍ਰੋਧ ਆ ਗਿਆ, ਔਖੇ ਹੋ ਗਏ, ਕਿਤੇ ਕਾਮ ਵਾਸ਼ਨਾ ਪ੍ਰਗਟ ਹੋ ਗਈ, ਔਖੇ ਹੋ ਗਏ, ਕਿਉਂਕਿ ਗੁਰੂ ਦੀ ਸੰਗਤ ਵਿੱਚ ਨਹੀਂ ਆਏ, ਗੁਰੂ ਦੀ ਸ਼ਰਨ ਨਹੀਂ ਮਾਣੀ, ਗੁਰੂ ਦਾ ਹੁਕਮ ਨਹੀਂ ਮਾਣਿਆ। ਤੇ ਪਾਤਸ਼ਾਹ ਦੇ ਬਚਨ ਦੇਖੋ ਕਿ ਉਹ ਜਗਾਤੀਏ ਵੀ ਪਰੇਸ਼ਾਨ ਨੇ। ਜਾਗਾਤੀਆਂ ਉਪਾਵ ਸਿਆਣਪ ਕਰ ਵਿਚਾਰ ਡਿੱਠਾ। ਉਹ ਜਿਹੜੇ ਜਗਾਤੀ ਸਨ ਟੈਕਸ ਉਗਰਾਉਣ ਵਾਲੇ, ਉਹਨਾਂ ਨੇ ਸਿਆਣਪਾਂ ਉਪਾਵ ਆਪਣੇ ਸਾਰੇ ਹੀਲੇ ਵਸੀਲੇ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਕੀ ਦੇਖਦੇ ਵਿਚਾਰ ਕਰਕੇ ਕਿ ਵੀ ਹੱਥ ਪੱਲੇ ਹੁਣ ਪੈਣਾ ਕੁਝ ਨਹੀਂ, ਇੱਕ ਵੀ ਬੰਦਾ ਜਿਹੜਾ ਗੁਰੂ ਕੋਲ ਆਇਆ ਉਹ ਉੱਠ ਕੇ ਦੂਜੇ ਪਾਸੇ ਜਾਣ ਨੂੰ ਤਿਆਰ ਨਹੀਂ, ਉਹ ਗੁਰੂ ਕਾ ਹੋ ਗਿਆ, ਉਹ ਗੁਰੂ ਦੀ ਸੰਗਤ ਕਰਦਾ, ਉਹ ਗੁਰੂ ਜੀ ਦਾ ਹੁਕਮ ਮੰਨਦਾ। ਤੇ ਫਿਰ ਕੀ ਕੀਤਾ ਉਹਨਾਂ ਨੇ, ਭੰਨ ਬੋਲਕਾਂ ਸਭ ਉੱਠ ਗਿਆ। ਉਹ ਕਹਿੰਦੇ ਵੀ ਹੁਣ ਸਾਡੀ ਦੁਕਾਨਦਾਰੀ ਨਹੀਂ, ਉਹ ਚੱਲਣੀ ਇੱਥੇ, ਇੱਥੇ ਗੁਰੂ ਦਾ ਉਪਦੇਸ਼ ਲੋਕਾਂ ਨੂੰ ਮਿਲ ਗਿਆ ਹੈ। ਉਹਨਾਂ ਨੇ ਆਪਣੀਆਂ ਗੋਲਕਾਂ ਭੰਨ ਦਿੱਤੀਆਂ ਜਾਂ ਚੁੱਕ ਕੇ ਉੱਥੋਂ ਚਲੇ ਗਏ। ਉਹ ਹੁਣ ਗੁਰੂ ਸਾਹਿਬ ਦੀ ਸੰਗਤ ਦੇ ਨਜ਼ਦੀਕ ਨਹੀਂ ਆ ਰਹੇ, ਔਰ ਉੱਥੇ ਜਬਰੀ ਮੰਗ ਨਹੀਂ ਸਕਦੇ, ਕਿਉਂਕਿ ਉਦੋਂ ਤੱਕ ਕੀ ਦਿੱਤਾ ਜਾਏ। ਦੇਖੋ ਨਾ ਸਾਡਾ ਤਾਂ ਇਤਿਹਾਸ ਹੈ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦੇ ਪਿੱਛੇ ਕਾਰਨ ਕੀ ਸੀ? ਉਹ ਕਹਿੰਦੇ ਨੇ ਅਸੀਂ ਤੁਹਾਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਅੰਮ੍ਰਿਤਸਰ ਸਾਹਿਬ ਵਿੱਚ ਇਕੱਠ ਕਰੋ, ਇਤਨੇ ਪੈਸੇ ਦੇ ਦਿਓ। ਹੁਣ ਉਹਨਾਂ ਦੀ ਨੀਤ ਮਾੜੀ ਸੀ, ਤੇ ਜਥੇਦਾਰਾਂ ਨੂੰ ਜਦੋਂ ਇਹ ਖਬਰ ਲੱਗ ਗਈ, ਭਾਈ ਮਨੀ ਸਿੰਘ ਜੀ ਨੇ ਫਿਰ ਦੁਬਾਰਾ ਚਿੱਠੀਆਂ ਭੇਜ ਦਿੱਤੀਆਂ ਕਿ ਵੀ ਕਿਸੇ ਨੇ ਨਹੀਂ ਆਉਣਾ। ਉਹ ਕਹਿੰਦੇ ਵੀ ਅਸੀਂ ਇਜਾਜ਼ਤ ਦਿੱਤੀ ਸੀ, ਤੁਸੀਂ ਸਾਨੂੰ ਟੈਕਸ ਦਿਓ। ਉਹ ਕਹਿੰਦੇ ਇਕੱਠ ਹੋਇਆ ਹੀ ਕੋਈ ਨਹੀਂ, ਟੈਕਸ ਕਿਹੜੀ ਗੱਲ ਦਾ, ਇਕੱਠ ਨਹੀਂ ਹੋਇਆ, ਸੰਗਤ ਨਹੀਂ ਜੁੜੀ, ਸਰਬਤ ਖਾਲਸਾ ਨਹੀਂ ਜੁੜਿਆ, ਫਿਰ ਤੁਹਾਨੂੰ ਟੈਕਸ ਕਿਹੜੀ ਗੱਲ ਦਾ ਦੇਈਏ। ਇਹ ਜਗਾਤੀ ਵੀ ਵਿਚਾਰੇ ਪਰੇਸ਼ਾਨ ਨੇ, ਕਹਿੰਦੇ ਕਮਾਲ ਹੋ ਗਈ, ਭੀੜ ਤੇ ਬੜੀ ਹੈ, ਬੜੇ ਲੋਕ ਆਏ ਨੇ, ਪਰ ਹੁਣ ਇਸ਼ਨਾਨ ਕਰਨ ਵਾਲੇ ਪਾਸੇ ਘਾਟ ਵੱਲ ਤੁਰਦਾ ਕੋਈ ਨਹੀਂ, ਜਾਣਗੇ ਤੇ ਅਸੀਂ ਪੈਸੇ ਲਵਾਂਗੇ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸੰਗਤ ਜੁੜ ਗਈ, ਗੁਰੂ ਦਾ ਹੁਕਮ ਸੁਣਿਆ। ਅੱਜ ਲੋੜ ਹੈ ਪਿਆਰਿਓ, ਅਗਰ ਅਸੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖ ਹਾਂ, ਗੁਰੂ ਦੀ ਅੰਮ੍ਰਿਤ ਬਾਣੀ ਨੂੰ ਪੜ੍ਹਨਾ ਮੱਥਾ ਟੇਕਣ ਵਾਸਤੇ ਆਏ ਹਾਂ, ਤੇ ਪੜ੍ਹਨਾ ਵੀ ਸ਼ੁਰੂ ਕਰੋ, ਗੁਰਬਾਣੀ ਦਾ ਪਾਠ ਕਰਕੇ ਗੁਰਬਾਣੀ ਦੀ ਵਿਚਾਰ ਕਰੋ, ਵਿਚਾਰ ਕਰਕੇ ਜੀਵਨ ਵਿੱਚ ਧਾਰਨ ਕਰੋ। ਇੱਕ ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਮੈਂ ਸਾਂਝ ਕਰਦੇ ਹਾਂ, ਉਹਨਾਂ ਨੇ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ। ਬੰਦਾ ਤੀਰਥਾਂ ਤੇ ਜਾਂਦਾ ਹੈ, ਮਾਂ ਬਾਪ ਵਿਲਕ ਰਹੇ ਹੈ, ਮੈਂ ਤੇ ਬੈਠ ਕੇ ਪਾਠ ਕਰਨਾ ਹੈ, ਮਾਂ ਬਾਪ ਦਵਾਈ ਖੁਣੋ ਤੜਫ ਰਹੇ ਹੈ, ਮੈਂ ਤੇ ਜਾ ਕੇ ਲੰਗਰ ਤੇ ਭੰਡਾਰਾ ਚਲਾਉਣਾ ਹੈ, ਭਾਈ ਸਾਹਿਬ ਕਹਿੰਦੇ ਮਾਂ ਬਾਪ ਘਰ ਪਾਣੀ ਖੁਣੋ ਹੀ ਤੜਫੀ ਜਾਂਦੇ ਹੈ। ਉਹਨਾਂ ਨੇ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ। ਖੈਰ ਮੈਂ ਲਮੇਰਾ ਕਿਉਂਕਿ ਪੌੜੀ ਹੈ, ਕੇਵਲ ਸਾਂਝ ਭੂਕ ਮਾਤਰ ਕਰਾਂ। ਉਹ ਕਹਿੰਦੇ ਮਾਂ ਪਿਓ ਪਰ ਹਰ ਸੁਣੇ ਵੇਦ, ਭੇਦ ਨਾ ਜਾਣੇ ਕਦਾ ਕਹਾਣੀ। ਇਹ ਗੁਰਬਾਣੀ ਜਿਹੜੀ ਹੈ ਇਹ ਸਾਨੂੰ ਜਿੱਥੇ ਧਾਰਮਿਕ ਗਿਆਨ ਦਿੰਦੀ ਹੈ ਨਾ, ਉੱਥੇ ਸਮਾਜਿਕ ਪਰਿਵਾਰਕ ਰਾਜਨੀਤਿਕ ਹਰ ਪੱਖ ਗੁਰਬਾਣੀ ਵਿੱਚ ਹੈ। ਕਿਉਂਕਿ ਬੰਦੇ ਦਾ ਆਪਣਾ ਨਿੱਜੀ ਜੀਵਨ ਚੰਗਾ ਹੋਏਗਾ, ਉਸ ਦਾ ਪਰਿਵਾਰ ਚੰਗਾ ਹੋਏਗਾ, ਪਰਿਵਾਰ ਕਰਕੇ ਹੀ ਸਮਾਜ ਬਣਦਾ ਹੈ, ਔਰ ਸਮਾਜ ਦੇ ਵਿੱਚ ਹੀ ਫਿਰ ਧਰਮ ਤੇ ਰਾਜਨੀਤੀ ਦੀ ਬਾਹਰ ਮੁਖੀ ਖੁਸ਼ਬੂ ਫੈਲਦੀ ਹੈ। ਗੁਰੂ ਪਿਤਾ ਦਾ ਹੁਕਮ ਸੁਣਿਆ ਲੋਕਾਂ ਨੇ, ਜਗਾਤੀਏ ਫੇਲ ਹੋ ਗਏ, ਸੰਗਤ ਗੁਰੂ ਦੇ ਚਰਨਾਂ ਵਿੱਚ ਲੱਗ ਗਈ। ਤ੍ਰਿਤੀਆ ਆਏ ਸੁਰਸਰੀ ਤਹਿ ਕੋਤਕ ਚਲਤ ਭਇਆ। ਕਹਿੰਦੇ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਗੰਗਾ ਦੇ ਪਹੁੰਚੇ, ਇਹ ਕੋਤਕ ਉੱਥੇ ਵਰਤਿਆ ਕਿ ਜੋ ਵੀ ਉੱਥੇ ਹੈ ਉਹ ਗੁਰੂ ਪਾਤਸ਼ਾਹ ਦਾ ਮੁਰੀਦ ਹੋ ਗਿਆ।
ਹੁਣ ਅਗਲੀ ਪੌੜੀ ਵਿੱਚ ਜਿਹੜਾ ਆਖਰੀ ਬੰਦ ਹੈ ਉੱਥੇ ਬਿਲਕੁਲ ਸਪਸ਼ਟ ਕੀਤਾ, ਮਿਲ ਆਏ ਨਗਰ ਮਹਾ ਜਨਾ। ਗੁਰੂ ਪਾਤਸ਼ਾਹ ਦੀ ਆਮਦ ਸੁਣ ਕੇ, ਕਿਉਂਕਿ ਸ਼ੋਰ ਪੈ ਗਿਆ ਕਿ ਗੁਰੂ ਅਮਰਦਾਸ ਸਾਹਿਬ ਜੀ ਆਏ ਹੈ, ਉਹਨਾਂ ਨੇ ਲੋਕਾਂ ਨੂੰ ਬਾਣੀ ਤੇ ਸੱਚ ਸਮਝਾਇਆ ਤੇ ਲੋਕਾਂ ਨੇ ਇਸ ਤਰੀਕੇ ਗੁਰੂ ਵਰਗਾ ਜੀਵਨ ਬਣਾ ਲਿਆ ਗੁਰੂ ਦੀ ਆਗਿਆ ਵਾਲਾ, ਤੇ ਜਿਹੜੇ ਟੈਕਸ ਵਾਲੇ ਸਨ ਉਹ ਵੀ ਦੌੜ ਗਏ ਤੇ ਉਹ ਨਗਰ ਦੇ ਮੁਖੀਏ ਇਕੱਠੇ ਹੋ ਕੇ ਗੁਰੂ ਪਿਤਾ ਜੀ ਨੂੰ ਮਿਲਣ ਆਏ। ਗੁਰ ਸਤਿਗੁਰ ਓਟ ਗਈ ਤੇ ਬਾਬਾ ਜੀ ਦੇ ਚਰਨ ਸ਼ਰਨ ਵਿੱਚ ਆ ਕੇ ਬੈਠ ਕੇ ਕਹਿੰਦੇ, ਪਾਤਸ਼ਾਹ ਤੁਹਾਡੀ ਆਮਦ ਦੀ ਖਬਰ ਸੁਣਦੇ ਜਾ ਰਹੇ ਹਾਂ ਕਾਫੀ ਚਿਰ ਤੋਂ, ਵੀ ਪਹਿਲਾਂ ਕੁਰੂਕਸ਼ੇਤਰ ਗਏ ਹੋ, ਰਸਤੇ ਵਿੱਚ ਵੀ ਪ੍ਰਚਾਰ ਕਰਦੇ ਆ ਰਹੇ ਹੋ, ਇੱਥੇ ਜਿਹੜੀ ਕਲਾ ਵਰਤੀ ਹੈ ਤੇ ਉਹ ਕਹਿੰਦੇ ਸਾਨੂੰ ਵੀ ਆਪਣੀ ਓਟ ਸ਼ਰਨ ਵਿੱਚ ਰੱਖ ਲਓ। ਫਿਰ ਵਾਰਤਾ ਹੈ ਉਹਨਾਂ ਦੀ ਗੁਰੂ ਪਿਤਾ ਜੀ ਨਾਲ। ਗੁਰ ਸਤਿਗੁਰ ਗੁਰ ਗੋਬਿੰਦ ਪੁੱਛ ਸਿਮਰਤ ਕੀਤਾ ਸਹੀ। ਉਹਨਾਂ ਨੇ ਗੁਰਦੇਵ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਨਾਲ ਵਾਰਤਾ ਕੀਤੀ ਤੇ ਉਹਨਾਂ ਨੇ ਸਤਿਗੁਰੂ ਜੀ ਦਾ ਜਿੱਥੇ ਪੱਲਾ ਪਕੜਿਆ, ਗੁਰੂ ਸਤਿਗੁਰੂ ਅਤੇ ਗੁਰੂ ਗੋਬਿੰਦ ਨੂੰ ਹੀ ਗੁਰੂ ਪਿਤਾ ਵੱਲੋਂ ਜਿਹੜਾ ਦ੍ਰਿੜਾਇਆ ਗਿਆ ਕਿ ਆਪਣੇ ਹਿਰਦੇ ਵਸਾ ਲਓਗੇ ਤੇ ਇਹ ਅਸਲ ਦੇ ਅੰਦਰ ਸਿਮਰਤੀ ਹੈ ਤੁਹਾਡੇ ਵਾਸਤੇ। ਸਿਮਰਤੀ 27 ਸਿਮਰਤੀਆਂ ਨੇ, ਅਲੱਗ ਅਲੱਗ ਇਹਨਾਂ ਦਾ ਪਾਠ ਕੀਤਾ ਜਾਂਦਾ, ਅਲੱਗ ਅਲੱਗ ਢੰਗ ਦੇ ਧਰਮ ਦੇ ਕਰਮ ਦੱਸੇ ਜਾਂਦੇ ਨੇ ਤੇ ਗੁਰਦੇਵ ਕਹਿੰਦੇ ਵੀ ਸਿਮਰਤੀ ਪਾਠ ਕਰਦੇ ਹੋ ਤੇ ਸਹੀ ਸਿਮਰਤੀ ਹੈ, ਤੁਸੀਂ ਗੁਰੂ ਨੂੰ ਅਤੇ ਰੱਬ ਨੂੰ ਆਪਣੇ ਹਿਰਦੇ ਵਸਾ ਲਓ, ਰੱਬ ਦੀ ਯਾਦ ਵਿੱਚ ਰਹੋ, ਸਮਝ ਲਓ ਤੁਸੀਂ ਸਿਮਰਤੀਆਂ ਦਾ ਪਾਠ ਕਰ ਰਹੇ ਹੋ। ਇਹ ਹੁਣ ਦੇਖੋ ਬਾਬਾ ਜੀ ਨੇ ਉੱਥੇ ਟਿੱਕ ਕੇ ਰਹਿ ਕੇ ਸੱਚ ਦਾ ਹੋਕਾ ਦਿੱਤਾ ਤੇ ਲੋਕਾਂ ਨੂੰ ਸੱਚ ਜੀਵਨ ਦਾ ਮਰਿਆਦਾ ਦਾ ਢੰਗ ਦਿੱਤਾ। ਅੱਗੇ ਕਹਿੰਦੇ ਨੇ ਸਿਮਰਤ ਸ਼ਾਸਤਰ ਸਭਨੀ ਸਹੀ ਕੀਤਾ। ਪਾਤਸ਼ਾਹ ਨੇ ਸ਼ਾਸਤਰ ਤੇ ਸਿਮਰਤੀਆਂ ਦਾ ਸੱਚ ਲੋਕਾਂ ਨੂੰ ਦਿੱਤਾ। ਹੁਣ ਕੀ ਹੈ, ਪਾਠ ਤੇ ਬਹੁਤ ਹੋ ਰਹੇ ਨੇ, ਮੰਗ ਲਵਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵੀ ਬੜੇ ਕਰਦੇ ਹਾਂ, ਗਿਣਤੀਆਂ ਦੇ ਸੁਖਮਨੀ ਸਾਹਿਬ ਜਪ ਜੀ ਸਾਹਿਬ ਵੀ ਕਰਦੇ ਹਾਂ, ਮੁਬਾਰਕ ਹੈ, ਮੁਬਾਰਕ ਹੈ ਜਿਹੜਾ ਲੱਗਿਆ ਕਰਦਾ, ਪਰ ਕਰਕੇ ਜੇ ਜੀਵਨ ਨਹੀਂ ਬਦਲਿਆ ਤੇ ਉਹਨਾਂ ਬਚਨਾਂ ਨੂੰ ਭਾਈ ਕਿੱਥੇ ਛੱਡੋਗੇ। ਪੜ ਪੜ ਗੱਡੀ ਲੱਦੀਆਂ, ਪੜ ਪੜ ਭਰੀਆਂ ਸਾਥ, ਪੜ ਪੜ ਬੇੜੀ ਪਾਈਆਂ, ਪੜ ਪੜ ਗੱਡੀਆਂ ਥਾਥ, ਕਿਆ ਪੜ੍ਹੀ ਹੈ, ਕਿਆ ਗੁਣੀ ਹੈ, ਕਿਆ ਵੇਦ ਪੁਰਾਣਾ ਸੁਣੀ ਹੈ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲੇ ਉਹ ਸੋਈ, ਜਿਹੜੀ ਮੈਂ ਭਾਈ ਗੁਰਦਾਸ ਜੀ ਦੀ ਸਾਂਝ ਕਰ ਰਿਹਾ ਸਾਂ, ਉਹ ਇਹ ਪੰਕਤੀ ਇੱਥੇ ਢੁੱਕ ਜਾਂਦੀ ਹੈ। ਸਿਮਰਤੀਆਂ, ਵੇਦ ਪੁਰਾਣ ਸ਼ਾਸਤਰ ਬਹੁਤ ਪੜ੍ਹੇ ਪਰ ਬਦਲਿਆ ਨਹੀਂ। ਇਸੇ ਵਾਰ ਵਿੱਚ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਕਿ ਮਾਂ ਪਿਓ ਪਰ ਘਰ, ਮਾਤਾ ਪਿਤਾ ਨੂੰ ਛੱਡ ਕੇ ਨਹਾਵਣ ਨਹਾਉਣ ਜਾਂਦਾ, 68 ਤੀਰਥ ਘੁੰਮਣ ਵਾਣੀ। ਕਹਿੰਦੇ 68 ਤੀਰਥਾਂ ਤੇ ਭਾਵੇਂ ਤੂੰ ਨਾ ਕੇ ਆ ਜਾ, ਪਰ ਉਹ 68 ਤੀਰਥਾਂ ਤੇ ਨਹਾਉਣਾ ਸਮਝੀ ਘੁੰਮਣ ਵਾਣੀ ਵਿੱਚ ਹੈ। ਤੇ ਘੁੰਮਣ ਵਾਣੀ ਕਹਿੰਦੇ ਜਿੱਥੇ ਪਾਣੀ ਬਹੁਤ ਡੂੰਘਾ ਹੁੰਦਾ ਉੱਥੇ ਪਾਣੀ ਘੁੰਮਦਾ, ਔਰ ਜਿਹੜਾ ਉਸ ਵਿੱਚ ਆ ਗਿਆ ਉਹ ਹੇਠਾਂ ਜਾਂਦਾ ਹੀ ਜਾਂਦਾ। ਚੰਗਾ ਮਲਾ ਘੁੰਮਣ ਵਾਣੀ ਤੋਂ ਜਹਾਜ਼ ਨੂੰ, ਬੇੜੇ ਨੂੰ ਬਚਾ ਕੇ ਰੱਖਦਾ, ਕਿਉਂਕਿ ਉਸ ਦੀ ਗਹਿਰਾਈ ਨਹੀਂ ਪਤਾ ਹੁੰਦੀ। ਤੇ ਭਾਈ ਗੁਰਦਾਸ ਜੀ ਨੇ ਉਦਾਹਰਣ ਵਰਤੇ, ਗੁਰੂ ਪਿਤਾ ਨੇ ਲੋਕਾਂ ਨੂੰ ਇਸੇ ਕਰਕੇ ਇਹ ਉਪਦੇਸ਼ ਦਿੱਤਾ, ਸਿਮਰਤ ਸ਼ਾਸਤਰ ਸਭਨੀ ਸਹੀ ਕੀਤਾ। ਫਿਰ ਕਹਿੰਦੇ ਸੁਖਦੇਵ ਰਿਸ਼ੀ, ਪ੍ਰਹਿਲਾਦ ਭਗਤ, ਸ਼੍ਰੀ ਰਾਮ ਅਵਤਾਰੀ ਪੁਰਸ਼, ਕਰ ਗੁਰ ਗੋਬਿੰਦ ਧਿਆਇਆ। ਕਹਿੰਦੇ ਇਹਨਾਂ ਨੇ ਵੀ ਤੇ ਰੱਬ ਨੂੰ ਅਰਾਧਿਆ ਤਾਂ ਉੱਚੀਆਂ ਪਦਵੀਆਂ ਪ੍ਰਾਪਤ ਕੀਤੀਆਂ। ਬਈ ਭਾਵੇਂ ਸੁਖਦੇਵ ਰਿਸ਼ੀ ਦਾ ਨਾਮ ਹੈ ਬੰਦਗੀ ਕਰਕੇ ਹੈ, ਪ੍ਰਹਿਲਾਦ ਦਾ ਨਾਮ ਹੈ, ਗੁਰਬਾਣੀ ਮੁਤਾਬਕ ਜਿਹੜੀ ਪ੍ਰਚਲਿਤ ਧਾਰਨਾ ਸੀ ਗੁਰੂ ਨੇ ਉਹ ਦ੍ਰਿੜਾਈ, ਲੋਕਾਂ ਨੂੰ ਬੜਾ ਸੌਖਾ ਸਮਝ ਆ ਗਿਆ। ਰਾਮ ਜਪੋ ਜੀ ਐਸੇ ਐਸੇ ਤੂੰ ਪ੍ਰਹਿਲਾਦ ਜਪਿਓ ਹਰ ਜੈਸੇ। ਪ੍ਰਹਿਲਾਦ ਜੀ ਨੇ ਬੰਦਗੀ ਕੀਤੀ ਸੀ ਤਾਂ ਹੈ ਨਾ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸਿਮਰਤੀਆਂ ਸ਼ਾਸਤਰ ਦਾ ਕਿਤੇ ਲਿਖਿਆ ਕਿ ਪ੍ਰਹਿਲਾਦ ਜੀ ਨੇ 27 ਸਿਮਰਤੀਆਂ ਜਿਹੜੀਆਂ ਉਹ ਪੜੀਆਂ ਨੇ, ਯਾਦ ਕਰ ਲਈਆਂ ਤਾਂ ਮੁਕਤ ਹੋਇਆ? ਨਹੀਂ, ਨਾਮ ਜਪਿਆ। ਸੁਖਦੇਵ ਨੇ ਕਿਹੜੇ ਵੇਦ ਸ਼ਾਸਤਰਾਂ ਦੀ ਗਿਣਤੀ ਵਧਾਈ? ਧਿਆਨ ਜੋੜਿਆ ਉਸ ਨਿਰੰਕਾਰ ਵੀ ਜਿਸ ਨੇ ਸਾਰੀ ਕਾਇਨਾਤ ਨੂੰ ਬਣਾ ਕੇ ਜਨਮ ਦਿੱਤਾ ਹੋਇਆ ਤੇ ਇਸ ਨੂੰ ਜਨਮ ਦੇ ਕੇ ਪ੍ਰਤਪਾਲਦਾ ਪਿਆ।
ਫਿਰ ਤੀਸਰੀ ਗੱਲ ਰਾਮਚੰਦਰ ਜੀ ਦੀ ਹੈ, ਆਰਾਧਨ ਦੀ ਗੱਲ ਹੈ। ਗੁਰ ਗੋਬਿੰਦ ਧਿਆਇਆ ਦੇਹੀ ਨਗਰ ਕੋਟ ਪੰਚ ਚੋਰ ਬਟਵਾਰੇ। ਇਸ ਦੇਹੀ ਨਗਰ ਦੇ ਅੰਦਰ ਪੰਜ ਵਿਕਾਰ ਰੂਪ ਚੋਰ ਲੁਟੇਰੇ ਧਾੜ ਵੀ ਬੈਠੇ ਨੇ। ਤਿਨਕਾ ਥਾਂ ਥੇ ਗਵਾਇਆ, ਇਬਾਦਤ ਕਰਕੇ ਬੰਦਗੀ ਕਰਕੇ ਉਹਨਾਂ ਨੇ ਫਿਰ ਵਿੱਚੋਂ ਇਹਨਾਂ ਵਿਕਾਰਾਂ ਨੂੰ ਖਤਮ ਕਰ ਦਿੱਤਾ। ਦੱਸੋ ਪ੍ਰਹਿਲਾਦ ਕਿਹੜੇ ਤੀਰਥਾਂ ਤੇ ਚੁਬੀਆਂ ਲਾਣ ਠਾਠਦੇ ਗਏ? ਬਈ ਛੋਟੀ ਉਮਰ ਸੀ, ਘਰ ਵਿੱਚ ਭਾਣਾ ਵਰਤਿਆ, ਮਤਰੇਈ ਮਾਂ ਦਾ ਐਸਾ ਰੂਪ ਜਿਹੜਾ ਅਸੀਂ ਪੜ੍ਹਦੇ ਹਾਂ ਬਣ ਗਿਆ, ਜਾਂ ਪ੍ਰਹਿਲਾਦ ਜੀ ਦੀ ਗੱਲ ਹੈ ਤੇ ਉਹ ਹਰਨਾਖਸ ਬਾਪੂ ਇਤਨਾ ਖਤਰਨਾਕ ਜਿਹੜਾ ਰੱਬ ਬਣੀ ਜਾਂਦਾ ਤੇ ਜੀਵਨ ਬਦਲ ਗਿਆ, ਧਰੂ ਦਾ ਜ਼ਿਕਰ ਹੈ ਉਹ। ਇਹ ਦੋਨਾਂ ਦੀ ਉਮਰਾਂ ਬੜੀਆਂ ਛੋਟੀਆਂ ਨੇ। ਧਰੂ ਘਰ ਵਿੱਚੋਂ ਹੀ ਤੇ ਪ੍ਰਹਿਲਾਦ ਜੀ ਘਰ ਵਿੱਚੋਂ ਹੀ ਜਦੋਂ ਦੁੱਖ ਦੇਖਿਆ, ਸੱਚ ਦੇ ਨਾਮ ਨੂੰ ਰੱਬ ਨੂੰ ਦਬਾਉਣ ਦੀ ਗੱਲ ਵੇਖੀ ਤੇ ਰੱਬ ਨੂੰ ਯਾਦ ਕਰਨ ਲੱਗ ਪਏ, ਬਦਲ ਗਿਆ ਜੀਵਨ। ਇਹ ਤੇ ਨਹੀਂ ਨਾ ਵੀ ਅਠਾਠ ਤੀਰਥਾਂ ਤੇ ਯਾਤਰਾ ਕਰਨ ਤੁਰੇ ਸਨ ਤਾਂ ਮੁਕਤ ਹੋਏ ਨੇ, ਨਾਮ ਜਪ ਕੇ। ਇਹ ਉਦਾਹਰਨ ਗੁਰੂ ਨੇ ਦਿੱਤੀ ਕਿ ਉਹਨਾਂ ਨੇ ਵਿੱਚੋਂ ਵਿਕਾਰ ਕੱਢੇ। ਕੀਰਤਨ ਪੁਰਾਣ ਨਿਤ ਪੁੰਨ ਹੋਵੇ, ਗੁਰ ਬਚਨ ਨਾਨਕ ਹਰ ਭਗਤ ਲਈ। ਗੁਰੂ ਸਾਹਿਬ ਕਹਿੰਦੇ ਫਿਰ ਕੀਰਤਨ ਕਰਨਾ ਰੱਬ ਦਾ, ਇਹ ਸਮਝੋ ਪੁਰਾਣਾ ਦਾ ਪਾਠ ਹੈ। ਸਮਾਂ ਨਜ਼ਦੀਕ ਹੈ, ਮੈਂ ਕੇਵਲ ਬੇਨਤੀ ਕਰਾਂ, ਰਾਮਕਲੀ ਸੱਦ ਵਿੱਚ ਵੀ ਪੁਰਾਣ ਦਾ ਜ਼ਿਕਰ ਹੈ। ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਇਹ ਬਚਨ ਭਾਵੇਂ ਲਿਖੇ ਬਾਬਾ ਸੁੰਦਰ ਜੀ ਨੇ, ਲੇਕਿਨ ਬੋਲ ਸਤਿਗੁਰੂ ਅਮਰਦਾਸ ਸਾਹਿਬ ਜੀ ਦਾ ਉਸ ਵੇਲੇ ਦਾ ਹੁਕਮ ਸੀ, ਉਹਨਾਂ ਨੇ ਇਸ ਨੂੰ ਕਲਮਬੰਦ ਕੀਤਾ। ਬਾਬਾ ਸੁੰਦਰ ਜੀ ਜੋਪੜ ਪੋਤਰੇ ਨੇ ਗੁਰੂ ਅਮਰਦਾਸ ਸਾਹਿਬ ਦੇ। ਇਹ ਉਹਨਾਂ ਦਾ ਦ੍ਰਿਸ਼ਟਾਂਤ ਉੱਥੇ ਵੀ ਪੁਰਾਣ ਹੈ, ਇੱਥੇ ਵੀ ਗੁਰੂ ਅਮਰਦਾਸ ਸਾਹਿਬ ਜੀ ਵੱਲੋਂ ਬੋਲ ਤੇ ਗੁਰੂ ਰਾਮਦਾਸ ਜੀ ਨੇ ਬਚਨ ਵਰਤੇ ਆ ਵੀ ਕੀਰਤਨ ਪੁਰਾਣ ਨਿਤ ਪੁੰਨ ਹੋਵੇ, ਗੁਰ ਬਚਨ ਨਾਨਕ ਹਰ ਭਗਤ ਲਹੀ। ਕਹਿੰਦੇ ਨੇ ਗੁਰੂ ਦੇ ਬਚਨਾਂ ਦੁਆਰਾ ਕਮਾਈ ਕਰਕੇ ਹਰੀ ਦੀ ਭਗਤੀ ਨੂੰ ਕਬੂਲ ਕਰ ਲਿਆ ਤੇ ਫਿਰ ਇਹ ਅਸਲ ਵਿੱਚ ਪੁਰਾਣ ਹੋ ਗਿਆ। ਅਸੀਂ ਪਾਠ ਕਰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ, ਸਾਨੂੰ ਅਲੱਗ ਅਲੱਗ ਜਾ ਕੇ ਕੋਈ ਗ੍ਰੰਥ ਹੋਰ ਵਾਚਣ ਦੀ ਲੋੜ ਨਹੀਂ। ਇੱਕ ਇਸ਼ਨਾਨ ਜਿਹੜਾ ਜਾਂ ਪਾਠ ਜਿਹੜਾ, ਅਗਰ ਸੁਰਤ ਸਾਡੀ ਸੱਚੇ ਵਿੱਚ ਜੁੜ ਗਈ ਤੇ ਅੰਤਰਗਤ ਤੀਰਥ ਮਲ ਨਾਓ। ਗਿਆਨ ਦੇ ਦੁਆਰਾ ਜਦੋਂ ਸਾਡੇ ਵਿਕਾਰਾਂ ਦੇ ਉੱਤੇ ਹਮਲਾ ਹੁੰਦਾ ਗੁਰੂ ਦੇ ਸ਼ਬਦ ਦਾ, ਸਮਝ ਲਓ ਸਾਡਾ ਪਾਠ ਚੱਲ ਰਿਹਾ ਪੁਰਾਣਾ ਦਾ ਜਾਂ ਦੂਸਰਾ। ਅਲੱਗ ਅਲੱਗ ਜਾਣ ਦੀ ਪੜ੍ਹਨ ਦੀ ਲੋੜ ਨਹੀਂ। ਤੇ ਗੁਰਦੇਵ ਨੇ ਇਹ ਉਦਾਹਰਣ ਦਿੱਤੀ। ਫਿਰ ਕਹਿੰਦੇ ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਈ। ਆਖਰੀ ਪੰਕਤੀ ਹੈ, ਸਤਿਗੁਰੂ ਜੀ ਨੇ ਇੱਥੇ ਫਿਰ ਸਮਝਾਉਣਾ ਕੀਤਾ। ਗੁਰੂ ਰਾਮਦਾਸ ਜੀ ਕਹਿੰਦੇ ਗੁਰੂ ਅਮਰਦਾਸ ਪਿਤਾ ਜੀ ਮਹਾਰਾਜ ਦੇ ਨੇੜੇ ਆਏ, ਉਹ ਨਗਰ ਦੇ ਪੁਰਸ਼ ਜਿਹੜੇ ਸਨ ਉਹਨਾਂ ਨੇ ਵੀ ਆ ਕੇ ਗੁਰੂ ਅਮਰਦਾਸ ਜੀ ਦੀ ਓਟ ਲੈ ਲਈ। ਕਹਿੰਦੇ ਪਾਤਸ਼ਾਹ ਅਸੀਂ ਵੀ ਭੁਲੇਖੇ ਵਿੱਚ ਸਾਂ, ਤੁਸੀਂ ਸੱਚ ਮਾਰਗ ਦਿੱਤਾ, ਅਸੀਂ ਹੁਣ ਜਿਵੇਂ ਤੁਹਾਡੀ ਆਗਿਆ ਅਸੀਂ ਕਮਾਵਾਂਗੇ। ਇਸ ਕਰਕੇ ਗੁਰੂ ਪਿਤਾ ਉੱਥੇ ਗਏ, ਉਹਨਾਂ ਨੇ ਪ੍ਰਚਾਰ ਮੁੱਖ ਰੱਖਿਆ, ਪਾਣੀ ਅਤੇ ਬਾਣੀ ਦੀ ਮਹੱਤਤਾ ਲੋਕਾਂ ਨੂੰ ਦਿੱਤੀ, ਸਤਕਰਮ ਲੋਕਾਂ ਨੂੰ ਦਿੱਤੇ। ਇਸ ਕਰਕੇ ਗੁਰੂ ਪਾਤਸ਼ਾਹ ਜੀ ਮਹਾਰਾਜ ਯਾਤਰਾ 'ਤੇ ਗਏ, ਸੱਚ ਹੋਕਾ ਦਿੱਤਾ। ਅੱਜ ਵੀ ਗੁਰੂ ਪਿਤਾ ਸਾਨੂੰ ਉਪਦੇਸ਼ ਕਰਦੇ ਨੇ ਕਿ ਭਾਈ ਗੁਰਬਾਣੀ ਪੜ੍ਹੋ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਨਿਤਨੇਮੀ ਹੋ ਜਾਓ, ਗੁਰੂ ਆਗਿਆ ਵਿੱਚ ਚੱਲੋ ਤੇ ਫਿਰ ਵੱਖਰੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਇਤਨੇ ਬਚਨ ਪ੍ਰਵਾਨ ਕਰਨੇ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਨਾ ਚਿਤਾਰਨੀਆਂ। ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਬਿਠਾ ਕੇ ਸੇਵਾ ਲਈ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।